जस्टी देख रहे तुसी, मैं केपी सिंह तुहाडा स्वागत करता। दिल्ली के जाफराबाद मौजपुर तो हिंसा शुरू हुई तो पता नहीं कित्थों तक चली गई। इस नूं सियासी अग क्या जाए ना क्या जाए पता नहीं, पर इस विच सियासी अग जरूर हैगी है, सियासी घिओ इहदे विच जरूर हैगा। पर सवाल इत्थे बहुत वड्डा हैगा कि इस अग दे विचाले लोकतंत्र दे चारे थंब प्रभावित हो रहे हैं। सिविल प्रशासन, सरकारां, सियासतदान, मीडिया, इत्थों तक कि अदालतां, सारे इस दे असर हेठ है। पर सवाल ये बड़ा महत्वपूर्ण है कि जिहड़े सियासी पार्टियां दे नाम इहदे विच आए है, हाई कोर्ट दे जज दे तबादले जिहड़ा रौला पै रहा है, कौंसलर तो लैके जिहड़े नेता लोग तक है वह इस दे घेरे विच है। पर इस सब दे विचाले हुण तिकर 35 लोगों की मौत हो चुकी है, जिहड़े अंकड़े दसे गए है। उन्हां दी मौत ते सियासत करन वाले शायद भुल जांदे आ कि इत्थे इंसानियत दा खून डोल रहा, हिंदू मुसलमान वाली सियासत नूं तलांजली दित्ती जा रही है। उन्हां नूं इह समझ नहीं आ रहा कि हिंदू मर रहा कि मुसलमान मर रहा। हुण जदों सामने लाशां पईआं तां हुण सोचदे पए आ असीं किहड़ी लई किहड़ी लड़ाई लड़दे पए आ। पर जिहड़ा सवाल महत्वपूर्ण आ उह पुछण लाज़मी हैगा कि ਹਨੇਰੇ ਦੇ ਵਿੱਚ ਕਿਹੜੀ ਹਨੇਰਗਰਦੀ ਦਿੱਲੀ ਦੇ ਵਿੱਚ ਮਚੀ ਹੋਈ ਹੈ। ਦਿੱਲੀ ਵਿੱਚ ਹਿੰਸਾ ਕਰਵਾਈ ਜਾ ਰਹੀ ਹੈ ਜਾਂ ਹਿੰਸਾ ਹੋ ਰਹੀ ਹੈ ਜਾਂ ਹਿੰਸਾ ਰੋਕੀ ਨਹੀਂ ਜਾ ਰਹੀ? ਬਹੁਤ ਸਾਰੇ ਸਵਾਲ ਆਪਣੇ ਆਪ ਵਿੱਚ ਵੱਡੇ ਹੈਗੇ ਆ। ਪਰ ਦਿੱਲੀ ਵਿੱਚ ਹਿੰਸਾ ਕੌਣ ਕਿੰਨਾ ਜ਼ਿੰਮੇਵਾਰ ਹੈ? ਬਹਿਸ ਕਿਉਂ ਕਰ ਰਹੇ ਹਾਂ ਟੂ ਦਾ ਪੁਆਇੰਟ? ਤੁਹਾਨੂੰ ਪੁਆਇੰਟ ਟੂ ਪੁਆਇੰਟ ਫਟਾਫਟ ਦੱਸ ਦਈਏ। ਦਿੱਲੀ ਵਿੱਚ ਜਾਨਲੇਵਾ ਹਿੰਸਾ ਅਤੇ ਸਿਆਸੀ ਘਮਸਾਨ ਹੋਰ ਤੇਜ਼ ਹੋ ਗਿਆ। ਆਮ ਆਦਮੀ ਪਾਰਟੀ ਦੇ ਕੌਂਸਲਰ ਤਾਹਿਰ ਹੁਸੈਨ ਦੀ ਭੂਮਿਕਾ 'ਤੇ ਵਾਰ ਪਲਟਵਾਰ ਹੋ ਰਹੀ ਹੈ, ਵੀਡੀਓ ਵਾਇਰਲ ਹੋਇਆ। ਇਸ ਤੋਂ ਬਾਅਦ ਤਾਹਿਰ ਹੁਸੈਨ ਵੀ ਸਾਹਮਣੇ ਆਏ, ਉਹਨਾਂ ਦੱਸਿਆ ਕਿ ਮੈਂ ਤਾਂ ਖੁਦ ਪੁਲਿਸ ਤੋਂ ਸੁਰੱਖਿਆ ਮੰਗਦਾ ਫਿਰਦਾ। ਹਿੰਸਾ ਵਿੱਚ 35 ਮੌਤਾਂ ਹੁਣ ਤੀਕਰ ਦੱਸੀਆਂ ਜਾ ਚੁੱਕੀਆਂ ਨੇ, 48 FIR ਹੋ ਚੁੱਕੀਆਂ ਨੇ, 100 ਤੋਂ ਵਧੇਰੇ ਲੋਕ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਦਿੱਲੀ ਹਿੰਸਾ 'ਤੇ ਹਾਈ ਕੋਰਟ ਨੇ 13 ਅਪ੍ਰੈਲ ਤੱਕ ਕੇਂਦਰ ਪੁਲਿਸ ਤੋਂ ਜਵਾਬ ਮੰਗਿਆ। ਜਿਹੜੇ ਭੜਕਾਊ ਭਾਸ਼ਣਾਂ ਦੇ ਮਾਮਲੇ 'ਚ ਪਟੀਸ਼ਨਾਂ ਪਈਆਂ ਹੋਈਆਂ ਸੀ ਉਸ 'ਤੇ ਜਵਾਬ ਮੰਗਿਆ ਗਿਆ। ਜਸਟਿਸ ਮੁਰਲੀਧਰ ਦੇ ਤਬਾਦਲੇ 'ਤੇ ਵਿਰੋਧੀਆਂ ਨੇ ਭਾਜਪਾ ਨੂੰ ਘੇਰ ਲਿਆ ਅਤੇ ਉਸ ਦੇ ਵਿਚਾਲੇ ਜਿਹੜੇ ਨੋਟੀਫਿਕੇਸ਼ਨ ਆ, ਜਿਹੜੀਆਂ ਲੈਟਰਸ ਹੈਗੀਆਂ ਉਹ ਵੀ ਬਾਹਰ ਆ ਚੁੱਕੀਆਂ ਹੈਗੀਆਂ। ਕਾਂਗਰਸ ਨੇ ਰਾਸ਼ਟਰਪਤੀ ਨੂੰ ਕਿਹਾ ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦੇਣ, ਰਾਸ਼ਟਰਪਤੀ ਦਖਲਅੰਦਾਜ਼ੀ ਮੰਗੀ ਗਈ ਹੈ ਕਾਂਗਰਸ ਵੱਲੋਂ। NSA ਅਜੀਤ ਡਵਾਲ ਨੇ ਦਿੱਲੀ ਦੇ ਹਿੰਸਾ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਸੀਗਾ ਅਤੇ ਉਸ 'ਤੇ ਵੀ ਸਿਆਸਤ ਖੂਬ ਹੋਈ ਹੈ। ਦਿੱਲੀ ਦੇ ਮੁੱਖ ਮੰਤਰੀ ਨੇ ਹਿੰਸਾ ਪ੍ਰਭਾਵਿਤਾਂ ਲਈ ਮੁਆਵਜ਼ੇ ਐਲਾਨ ਕੀਤਾ। ਜਦੋਂ ਇਹ ਸਵਾਲ ਪੁੱਛਿਆ ਗਿਆ ਕਿ ਤੁਹਾਡੇ ਕੌਂਸਲਰ ਦਾ ਨਾਮ ਵਿੱਚ ਆ ਰਿਹਾ ਤਾਂ ਉਹ ਕਹਿੰਦੇ ਜੇ ਸਾਡਾ ਕੋਈ ਬੰਦਾ ਹੈਗਾ ਤਾਂ ਡਬਲ ਸਜ਼ਾ ਦਿਓ, ਉਹਨਾਂ ਨੂੰ ਵੀ ਸਜ਼ਾ ਦਿਓ ਜਿਹੜੇ ਹੋਰ ਕੋਈ ਸਿਆਸੀ ਬੰਦਾ ਇਨਵੋਲਵ ਹੈਗਾ ਜਾਂ ਜਿਹੜੀ ਪਾਰਟੀ 'ਤੇ ਹੈਗਾ ਉਹਨੂੰ ਸਾਰਿਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਇਹ ਕਹਿ ਕੇ ਅਰਵਿੰਦ ਕੇਜਰੀਵਾਲ ਨੇ ਆਪਦਾ ਬਿਆਨ ਜਿਹੜਾ ਉਹ ਜਾਰੀ ਕਰ ਦਿੱਤਾ। ਇਨ ਦੀ ਨੈਸ਼ਨਲ ਕੈਪੀਟਲ ਆਫ ਇੰਡੀਆ is a matter of deep concern and is also is matter of national shame that 34 persons at least have died, over 200 people have been injured, is a reflection on the total failure of the central government to control the situation. Jin jin logon ne दंगों को उकसाने की कोशिश की, जिन जिन लोगों ने दंगे करवाए उनको बख्शा नहीं जाना चाहिए, चाहे कोई भी हो, चाहे मेरे मंत्रिमंडल में कोई है, किसी को नहीं छोड़ना है, उनके खिलाफ सख्त से सख्त एक्शन लो। उस पर आप बयान क्या पूछ रहे हो लोगों से? आपका क्या कहना है जी? आपका क्या कहना है जी? आपका क्या कहना है जी? कहने से दंगे वालों को सजा मिलेगी क्या? इससे सजा मिलेगी? ऐसे ऐसे क्रिमिनल जस्टिस सिस्टम चलेगा हमारा? उठा के जेल में डालो जो भी दोषी हैं, उनके वाले दोषी हैं उनको डालो, हमारे वाले दोषी हैं डबल सजा दो उनको। पुलिस तो कॉम्प्लिसिट है वहां पर, पुलिस तो मिली है दंगाइयों के साथ, तो कैसे रुकेगा दंगाई? 20 लोग के मरने की तलाई है, मुझे जहां तक मालूम है, अल्लाह करे कि मैं गलत हूं, 30 से ज्यादा लोगों की नंबर आएगा देखना आप। अरे मस्जिद के ऊपर चढ़कर अगर कोई मस्जिद को डैमेज करता है, उसकी बेहरमती करता है, स्पीकर का लाउड स्पीकर निकालता है और लोग नीचे थाली मारते हैं, क्यों नहीं जाते होम मिनिस्टर अमित शाह उन इलाकों पे जहां पर मस्जिद पर हमला हुआ, जहां पर ये तमाम खतलो गारत गिरी हुई? आप इलेक्शन कैंपेन में 4-4 दिन दिल्ली में गुजारेंगे होम मिनिस्टर के तौर पर, जाइए ना, देश का सवाल अब तो इलेक्शन नहीं है, आज आप होम मिनिस्टर होने का सबूत दीजिए ना। देश की राजधानी दिल्ली के कुछ इलाकों में यहाँ 1984 के हुए सिख दंगों की तरह ही फिर से हुए दंगों ने
दिल्ली सहित पूरे देश को हिलाकर रख दिया है, जिससे जबरदस्त यहाँ जानी माली नुकसान हुआ है, जो ये अति दुखद व अति निंदनीय भी है। और जैसे 1984 में राजीव गांधी ने तब कहा था कि बड़ा पेड़ गिरता है तो धरती हिलती है, मुझे लगता है 2020 के हिंसा का भी आर पार की लड़ाई या इस पार या उस पार का फैसला, ये सोनिया जी के वाक्य उतने ही गंभीर है। बड़ा सवाल इको पूछा जाएगा इस डिबेट के, सवाल यह पूछा जाएगा दिल्ली में हिंसा वाली अग के अगे पिछे कौन सा सियासी मकसद है, अगे भी देखना पवेगा भविख दे विच इसका की नफा नुकसान होना है, तो पिछे भी देखना पवेगा कि पिछों वाली कोई सियासत जी अज बदला तो नहीं लिया रही। यह सवाल पूछा जरूर, दिल्ली में हिंसा वाली अग के अगे पिछे कौन सा सियासी मकसद है, इस सवाल पर बहस करा। पैनल साडा मौजूद है, उन्होंने तारुफ करा रहा है प्रसमजीत सिंह पोलिटिकल एनालिस्ट ने, प्रसमजीत सिंह थोड़ा बहुत स्वागत है, गुरप्रीत सिंह ढिल्लों बीजेपी से बुला रहे हैं, ढिल्लों साहब थोड़ा बहुत स्वागत है, अमृतपाल सिंह आम आदमी पार्टी बुला रहे हैं, अमृतपाल सिंह थोड़ा बहुत स्वागत है, केवल टिंगरा कांग्रेस से बुला रहे, टिंगरा थोड़ा बहुत स्वागत है, अजीत दारा स्वराज इंडिया के बुला रहे हैं, खुद वकील भी ने समझने की कोशिश करा कि पूरा मामला है कि अजीत दारा साहब थोड़ा बहुत स्वागत है। मैं पहले ही पैनल तकीद करदा कि बहुत संजीदगी वाला यह मुद्दा, तो कृपा करके आपके शब्दों का भी ध्यान रखियो, तो एक दूजे टोकन की कोशिश ना करियो, मैं है टोकन वास्ते। गुरप्रीत सिंह ढिल्लों जी, दिल्ली में हिंसा हुई है, बहुत अफसोस है सारू, मैनू भी तो सारू, सारे अफसोस चाहिए, बहुत ही दुखद, पर सवाल यह है जिम्मेवार कौन है, कपिल मिश्रा या ताहिर हुसैन? देखो दिल्ली दे विच जो कुछ भी होया बहुत ही मंदभागा सीगा और ये होना नहीं सी चाहिदा, और जो ये हालात बने, मैं सिंगल लाइन पूछ रहा जी गुरप्रीत सिंह ढिल्लों, टाइम ना मैच होना तुसी मेरा खराब करो, ना मैच होना तुहाडा खराब होवे, कपिल मिश्रा जिम्मेवार लगता तुहानू या ताहिर हुसैन जिम्मेवार लगता? की मैं जज हां कि मैं एकदम फैसला दे दियां जिद्दां ताहिर हुसैन जिम्मेवार है कि नहीं, ताहिर हुसैन जिम्मेवार है या नहीं? जिन्ने भी फालतू दा बोलिया जां माड़ा बोलिया जां किसी नूं उकसाया, चाहे वह टीवी चैनल तो होवे जां कितें ने स्टेटमेंट दित्ती होवे, रैलियां च बोले होण, सारे ही जिम्मेवार ने। ठीक है, अमरपाल सिंह कपिल मिश्रा जिम्मेवार ने जी, बिल्कुल पिछले तीन महीने जिहड़ा इलैक्शन चलता सी उहदे विच कपिल मिश्रा की बोलिया, प्रवेश वर्मा की बोलिया, अनुराग ठाकर की बोलिया, यह कोई दंगा है जिहड़े ताहिर हुसैन दा कोई रोल नहीं? ताहिर हुसैन ने अपने बयान दिता है, उन्होंने कहा 24 तरीक नूं मैनूं पुलिस चक के लै गई सी, अगले दिन जो कुछ घरे होया तुहानूं सारिआं नूं पता, उन्होंने तुसीं जाण पाओ, ताहिर हुसैन दा कोई रोल नहीं? असीं अरविंद केजरीवाल जी ने कहा जे ताहिर हुसैन दा रोल आ उत्ते परचा करो, जे 10 साल दी बाकियां नूं कह दिंदे आ इहनूं 20 साल दी करो, पर रोल हैगा बिल्कुल 100% ਇਹ ਪਿਛਲੇ 3 ਮਹੀਨਿਆਂ ਤੋਂ 100% ਰੋਲ ਹੈ ਜਾਂ ਨਹੀਂ? ਤਾਹਿਰ ਹੁਸੈਨ ਦਾ ਕੋਈ ਰੋਲ ਨਹੀਂ ਹੈ, ਚੋਣੇ ਆਪਣਾ ਬਿਆਨ ਦੇ ਦਿੱਤਾ। ਵੈਰੀ ਗੁੱਡ, ਕੇਵਰਨ ਸਾਹਿਬ ਕਿਹਦਾ ਰੋਲ ਹੈ? ਦੇਖੋ ਜੀ ਸਿੱਧੀ ਗੱਲ ਹੈ, ਇਹਦੇ ਵਿੱਚ ਰੋਲ ਹੈਗਾ ਅਮਿਤ ਸ਼ਾਹ ਔਰ ਮੋਦੀ ਹੋਰਾਂ ਦਾ, ਕਿਉਂਕਿ ਸਾਰੇ ਪਿੱਛੇ ਜਿਹੜੀ ਜੜ ਹੈ ਉਹ ਇਹ ਨੇ। ਇਹ 12 ਸਾਲ ਗੁਜਰਾਤ ਦੇ ਵਿੱਚ ਜਦੋਂ ਮੁੱਖ ਮੰਤਰੀ ਸੀ ਉਦੋਂ ਗੋਧਰਾ ਕਾਂਡ ਹੋਇਆ ਸੀ, ਉੱਥੋਂ ਤੋਂ ਕੰਮ ਸ਼ੁਰੂ ਹੋਇਆ ਹੋਇਆ 12 ਸਾਲ ਮੁੱਖ ਮੰਤਰੀ ਦੇ, ਆਹੀ ਹਿੰਦੂ ਮੁਸਲਿਮ ਔਰ ਸਾਰੇ ਧਰਮਾਂ ਨੂੰ ਆਪਸ 'ਚ ਲੜਾ ਰਹੇ। ਠੀਕ ਹੈ, ਠੀਕ ਹੈ, ਮੈਂ ਵਾਪਸ ਆਉਂਗਾ ਕੇਵਲ ਕੰਮ ਸ਼ੁਰੂ ਕਰ ਦਿੰਦਾ, ਵਾਪਸ ਆਉਂਗਾ। ਅਰਜੀਵਦਾਰ ਸਾਹਿਬ ਮੈਂ ਕ੍ਰੋਨੋਲੋਜੀ ਸਮਝਣਾ ਚਾਹੁੰਦਾ, 84-92-2002 ਕਿ ਇਹ ਸਭ ਪਿਛੋਕੜ ਇਸ ਦਿੱਲੀ ਦੇ ਮੌਜੂਦਾ ਦੌਰ ਦੇ ਨਾਲ ਜੋੜਿਆ ਜਾ ਸਕਦਾ ਹੈ? ਨਹੀਂ, ਬਿਲਕੁਲ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਹੋਇਆ 1984-2002 ਗੁਜਰਾਤ ਦੇ ਵਿੱਚ ਹੋਇਆ, ਬਿਲਕੁਲ ਉਸੇ ਤਰ੍ਹਾਂ ਦੀ ਪਟਕਥਾ 2014 ਦੇ ਵਿੱਚ ਸਰਕਾਰ ਆਉਣ ਤੋਂ ਬਾਅਦ ਹੀ ਲਿਖਣੀ ਸ਼ੁਰੂ ਕਰ ਦਿੱਤੀ ਗਈ। ਇਸ ਦਿੱਲੀ ਦੇ ਵਿਧਾਨ ਸਭਾ ਚੋਣ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੇ ਜਿਸ ਤਰ੍ਹਾਂ ਭਾਸ਼ਣ ਦਿੱਤੇ, ਜਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਮਾਹੌਲ, ਦਿੱਲੀ ਦੇ ਚੋਣ ਨਤੀਜਿਆਂ ਦੀ ਕ੍ਰੋਨੋਲੋਜੀ ਹੈ ਜਾਂ ਨਹੀਂ? ਮੈਂ ਉਹੀ ਕਹਿ ਰਿਹਾ ਸੀ, ਜਿਸ ਤਰ੍ਹਾਂ ਚੋਣਾਂ ਦੇ ਵਿੱਚ ਕਿਹਾ ਗਿਆ, ਪੂਰੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦਾ ਨਫ਼ਰਤ ਦਾ ਮਾਹੌਲ ਬਣਾਇਆ ਗਿਆ, ਜਦੋਂ ਅਸੀਂ ਸਮਾਜ ਦੇ ਵਿੱਚ ਇਸ ਗੱਲ ਨੂੰ ਪ੍ਰਮੋਟ ਕਰਦੇ ਹਾਂ ਕਿ ਫਲਾਣੇ ਧਰਮ ਨਾਲ ਨੂੰ ਅਸੀਂ ਵੇਖ ਲਾਂਗੇ, ਫਲਾਣੇ ਧਰਮ ਦੇ ਅਸੀਂ ਖਿਲਾਫ਼ ਹਾਂ, ਫਲਾਣੇ ਜਾਤੀ ਦੇ ਖਿਲਾਫ਼ ਹਾਂ, ਫਲਾਣੇ ਸਮੁਦਾਇ ਦੇ ਖਿਲਾਫ਼ ਹਾਂ, ਉਹਦੇ ਖਿਲਾਫ਼ ਨਫ਼ਰਤ ਭਰੇ ਭਾਸ਼ਣ ਦਿੰਦੇ ਹੋ ਅਤੇ ਹਿੰਸਾ ਵਿੱਚ ਨਫ਼ਰਤ ਪੈਦਾ ਕਰਦੇ ਹੋ ਲੋਕਾਂ ਦੇ ਵਿੱਚ, ਉਹ ਇਹਦੇ ਵਾਸਤੇ ਪਿੱਛੇ ਜ਼ਿੰਮੇਵਾਰ ਹੈ। ਤੁਸੀਂ ਵੇਖਿਆ ਪਹਿਲਾਂ ਵੀ ਜਿਵੇਂ ਪ੍ਰਵੇਸ਼ ਵਰਮਾ ਅਤੇ ਇਹਨਾਂ ਨੇ ਅਨੁਰਾਗ ਠਾਕੁਰ ਅਤੇ ਕਪਿਲ ਮਿਸ਼ਰਾ ਜੋ ਬੋਲੇ, ਹੁਣ ਕਪਿਲ ਮਿਸ਼ਰਾ ਫਿਰ ਬੋਲੇ, ਇਹਦੀ ਸ਼ੁਰੂਆਤ ਉੱਥੋਂ ਹੁੰਦੀ ਹੈ, ਸ਼ੁਰੂਆਤ ਇਸ ਵਿਚਾਰ ਤੋਂ ਵੀ ਹੁੰਦੀ ਹੈ ਕਿ ਕਾਨੂੰਨ ਜਿਹੜਾ ਆਪਦਾ ਕੰਮ ਕਰੇਗਾ ਕਿ ਭੀੜ ਕੰਮ ਕਰੇਗੀ ਸਰਕਾਰ ਦੇ ਨਾਲ ਖੜੀ, ਗੱਲ ਇੱਥੋਂ ਸ਼ੁਰੂ ਹੁੰਦੀ ਹੈ। ਲੋਕ ਆਪਦਾ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਉਹ ਸੜਕਾਂ ਤੇ ਹੀ ਕੀਤੇ ਜਾਂਦੇ ਨੇ। ਸਰਕਾਰ ਸਪਾਂਸਰ ਲੱਗਦਾ ਤੁਹਾਨੂੰ ਇਹ? ਸਰਕਾਰ ਦੀ ਬਿਲਕੁਲ ਇਹਦੇ ਨਾਲ ਸਹਿਮਤੀ। ਕਿਹੜੀ ਸਰਕਾਰ ਦੀ? ਭਾਰਤੀ ਜਨਤਾ ਪਾਰਟੀ ਦੀ, ਆਮ ਆਦਮੀ ਪਾਰਟੀ ਸਰਕਾਰ ਦੀ, ਦਿੱਲੀ ਸਰਕਾਰ ਦੀ ਇਹ ਭਾਗੀਦਾਰੀ ਦਿਸਦੀ ਹੈ ਕਿ ਜਿਹੜਾ ਰੋਲ ਉਹਨਾਂ ਨੂੰ ਪਲੇ ਕਰਨਾ ਸੀ
ਉਹਨਾਂ ਨੇ ਰੋਲ ਪਲੇ ਨਹੀਂ ਕੀਤਾ। ਇੱਕ ਛੋਟਾ ਛੋਟਾ ਬ੍ਰੇਕ ਲਊਂਗਾ, ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਮੈਂ ਹਰ ਚੀਜ਼ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਚਾਹੁੰਦਾ ਜੇ ਮੈਨੂੰ ਸਮਝ ਆ ਗਈ ਤਾਂ ਤੁਹਾਨੂੰ ਵੀ ਜ਼ਰੂਰ ਸਮਝ ਆਵੇਗੀ। ਬੜੇ ਸੌਖੇ ਅਤੇ ਸਧਾਰਨ ਸ਼ਬਦਾਂ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰੇ ਪੂਰਾ ਮਾਮਲਾ, ਪਰ ਇਹ ਮਾਮਲਾ ਇਕੱਲੇ ਦੇਸ਼ ਦਾ ਨਹੀਂ ਰਿਹਾ, ਦੇਸ਼ ਤੋਂ ਬਾਹਰ ਵਿਦੇਸ਼ਾਂ ਵਿੱਚ ਇਸ ਮਾਮਲੇ ਦੀ ਨਿੰਦਾ ਹੋ ਰਹੀ ਹੈ। ਅਤੇ ਉਸ ਵਕਤ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਵੀ ਭਾਰਤ ਵਿੱਚ ਸੀ ਜਦੋਂ ਇਹ ਸਭ ਕੁਝ ਹੋਣਾ ਸ਼ੁਰੂ ਹੋਇਆ। ਪਰ ਸਵਾਲ ਇਹ ਹੈ, ਹੁਣ ਹੈਗਾ US CIRF ਉੱਥੋਂ ਨਿੰਦਾ ਹੋ ਰਹੀ ਹੈ, OIC ਵੱਲੋਂ ਨਿੰਦਾ ਹੋ ਰਹੀ ਹੈ, ਇਸ ਨਿੰਦਾ ਦਾ ਮਤਲਬ ਹੈ ਕਿ ਬ੍ਰੇਕ ਤੋਂ ਵਾਪਸ ਆ ਕੇ ਕਲਾ ਨਿੰਦਾ ਨਾਲ ਸਰ ਜਾਵੇਗਾ ਜਾਂ ਵੀ ਸਮਝਣਾ ਪਵੇਗਾ ਕਿ ਇਸ ਦਾ ਸਾਰਾ ਕੁਛ ਰੋਲ ਹੈ ਜਿਹੜਾ ਉਹ ਵੋਟ ਬੈਂਕ ਪੋਲੀਟਿਕਸ ਨਾਲ ਜੁੜਿਆ ਤਾਂ ਨਹੀਂ ਹੋਇਆ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਕਰੂੰਗਾ ਜ਼ਰੂਰ। ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਦਿੱਲੀ 'ਚ ਹਿੰਸਾ ਵਾਲੀ ਅੱਗ ਦੇ ਅੱਗੇ ਪਿੱਛੇ ਕਿਹੜਾ ਸਿਆਸੀ ਮਕਸਦ ਹੈ? ਪ੍ਰੋਫੈਸਰ ਮਨਜੀਤ ਸਿੰਘ, OIC ਵੱਲੋਂ ਸਟੇਟਮੈਂਟ ਆਈ ਹੈ ਅਤੇ ਉਸ ਸਟੇਟਮੈਂਟ ਦਾ ਜਵਾਬ ਭਾਰਤ ਨੇ ਦੇ ਦਿੱਤਾ ਕਿ ਇਹ ਇਲਜ਼ਾਮ ਹੈ ਜਿਹੜੇ ਬੇਬੁਨਿਆਦ ਹੈ, ਗਲਤ ਇਲਜ਼ਾਮ ਲਗਾਏ ਜਾ ਰਹੇ ਆ। ਇੱਕ US CIRF ਵੱਲੋਂ ਇਸ ਵਾਇਲੈਂਸ ਨੂੰ ਕੰਡੈਮ ਕੀਤਾ ਗਿਆ, ਇਹਦਾ ਮਤਲਬ ਹੈ ਕੀ ਹੈ? ਦੇਖੋ, ਇਹ ਜਿਹੜਾ ਜੋ ਵੀ ਹੋ ਰਿਹਾ ਇੱਕ ਲੰਬੀ ਪ੍ਰਕਿਰਿਆ ਦਾ ਰਿਜ਼ਲਟ ਹੈਗਾ। ਅਸੀਂ ਬੜੇ ਸਾਲਾਂ ਤੋਂ, 2-3 ਸਾਲਾਂ ਤੋਂ ਕਹਿ ਰਹੇ ਸੀਗੇ ਕਿ ਦੇਸ਼ ਦੇ ਅੰਦਰ ਨਫ਼ਰਤ ਔਰ ਭੈ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਘੱਟ ਗਿਣਤੀਆਂ ਨੂੰ ਭੈਭੀਤ ਕੀਤਾ ਜਾ ਰਿਹਾ। ਉਹ ਤੁਹਾਨੂੰ ਪਤਾ ਕਿ ਗਊ ਰਕਸ਼ਕਾਂ ਤੋਂ ਉੱਥੋਂ ਸਾਰਾ ਸ਼ੁਰੂ ਹੋਇਆ। ਮਰਨ ਵਾਲੇ ਤਾਂ ਘੱਟ ਗਿਣਤੀ, ਬਹੁਤ ਗਿਣਤੀ ਸਾਰੇ ਆ ਪ੍ਰਸਮਜੀਤ ਸਿੰਘ। ਬਿਲਕੁਲ, ਜਦੋਂ ਦੰਗਾ ਛਿੜਨਗੇ ਸਾਰਾ ਕੁਛ ਹੋਊਗਾ। 1947 'ਚ ਵੀ ਇੰਝ ਹੋਇਆ ਸੀਗਾ, 84 'ਚ ਵੀ, 84 'ਚ ਨਹੀਂ, ਜਿਹੜਾ 84 'ਚ ਨਹੀਂ ਹੈ, ਉਹ ਤਾਂ ਠੀਕ ਹੈ ਮੇਰੇ ਮੂੰਹ 'ਚੋਂ ਨਿਕਲ ਗਿਆ। ਪਰ ਜਿਹੜਾ 2002 ਵਾਲਾ ਸੀਗਾ ਉਹਦੇ ਵਿੱਚ ਵੀ ਜ਼ਿਆਦਾ ਮੁਸਲਿਮ ਟਾਰਗੇਟ ਬਣੇ ਸੀ ਔਰ ਉਸਦਾ ਰਿਜ਼ਲਟ ਜਿਹੜਾ ਨਿਕਲਿਆ ਆਪਾਂ ਦੇਖਦੇ ਹਾਂ। ਪਹਿਲਾਂ ਕੀ ਹੋਇਆ ਸੀ? ਚਲੋ ਇੱਕ ਮਿੰਟ, ਹੁਣ ਵਿੱਚ ਨਾ ਬੋਲੋ। ਇਸ ਕਰਕੇ ਇੱਕ ਸਿਸਟਮੈਟਿਕ ਗੁਜਰਾਤ ਮਾਡਲ ਲਿਆਉਣਾ ਸੀ, ਉਹਨਾਂ ਨੇ ਲੈਣ ਦਾ ਗੁਜਰਾਤ ਮਾਡਲ ਦੀ ਬੈਕਗਰਾਊਂਡ ਉਹ ਹੀ ਸੀਗੀ। ਹੁਣ ਤੁਸੀਂ ਜੇ ਇਸ ਦੀ ਬੈਕਗਰਾਊਂਡ ਤੁਰੰਤ ਵਾਲੀ ਦੇਖੋ, ਬਾਕੀ ਲੰਬੀਆਂ ਗੱਲਾਂ ਛੱਡ ਦਿਓ ਤੁਸੀਂ। ਜਦੋਂ ਇਹ 15 ਦਸੰਬਰ ਨੂੰ ਬਿੱਲ ਪਾਸ ਹੋ ਜਾਂਦਾ ਆ ਕਿ ਅਸੀਂ CAA ਲੈਣ ਦਾ, ਜਿਹੜੀ ਵਾਇਲੈਂਸ ਪਹਿਲਾਂ ਪੁਲਿਸ ਨੇ ਬਿਲਕੁਲ ਨਾ ਕਰਤੀ ਸੀ ਕਿ ਅਸੀਂ ਤਾਂ ਕੁਛ ਨਹੀਂ ਕੀਤਾ, ਉਹ ਵੀਡੀਓ ਜਦੋਂ ਸਾਹਮਣੇ ਆ ਗਈਆਂ, ਉੱਥੇ ਕਿਸੇ 'ਤੇ ਕੋਈ ਐਕਸ਼ਨ ਲਿਆ? ਜਿਹੜਾ ਦਿੱਲੀ ਦੀ ਯੂਨੀਵਰਸਿਟੀ ਵਿੱਚ ਜਾਮੀਆਂ ਇਸਲਾਮੀਆਂ, ਜਿਹੜੀਆਂ ਜਾਮੀਆਂ ਮਿਲੀਆਂ ਇਸਲਾਮੀਆਂ ਯੂਨੀਵਰਸਿਟੀ 'ਚ ਹੋਇਆ, ਕਿਸੇ 'ਤੇ ਨਹੀਂ। ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀ ਸਟੂਡੈਂਟ ਦੀ ਪ੍ਰਧਾਨ ਔਰ ਟੀਚਰ ਦਿਨ ਦਿਹਾੜੇ 40 ਬੰਦੇ ਲਹੂ ਲਹਾਨ ਉਸ ਲੜਕੀ ਨੂੰ ਕਰਤਾ, ਇਸ਼ਾ ਨੂੰ, ਆਇਸ਼ੀ ਨੂੰ, ਉਸ ਦਾ ਕਿਸੇ ਨੇ ਕੋਈ FIR ਦਰਜ ਕੀਤਾ? ਸਾਰੀਆਂ ਦੀਆਂ ਸ਼ਕਲਾਂ ਸਾਹਮਣੇ ਆਈਆਂ। ਇਹਦਾ ਮਤਲਬ, ਜਿਹੜੀ ਕਿ ਸਿੱਧੀ ਤੇ ਸਿੱਧੀ ਹੋਮ ਮਿਨਿਸਟਰੀ ਦੇ ਅੰਡਰ ਸੀਗਾ ਉਹ, ਇਹਦਾ ਮਤਲਬ ਕਿ ਸਰਕਾਰ, ਲੋਕਾਂ ਨੂੰ ਇਹ ਪਤਾ ਲੱਗ ਗਿਆ, ਦੰਗਿਆਈਆਂ ਨੂੰ ਵੀ ਪਤਾ ਲੱਗ ਗਿਆ ਕਿ ਇੱਥੇ ਕੋਈ ਲਾ ਕਾਨੂੰਨ ਦਾ ਰਾਜ ਨਹੀਂ, ਹੋਮ ਮਿਨਿਸਟਰੀ ਨਾਲ ਆ, ਇਸ ਨੂੰ ਇਸੇ ਤਰ੍ਹਾਂ ਹੀ ਲਿਆ ਜਾਊ। ਉਹਦੇ ਰਿਜ਼ਲਟ 'ਚ ਕੀ ਨਿਕਲਿਆ ਕਿ ਜਦੋਂ ਐਜ਼ ਏ ਫਾਲੋ ਅਪ ਲੇਟੈਸਟ ਇਲੈਕਸ਼ਨ ਆਈ ਅਤੇ ਇਲੈਕਸ਼ਨ ਦੇ ਵਿੱਚ ਮਿਨਿਸਟਰ ਤੱਕ ਇਸ ਗੱਲ 'ਤੇ ਉਤਰ ਆਏ, ਅਨੁਰਾਗ ਠਾਕੁਰ ਵਰਗੇ, ਕਿ ਗੋਲੀ ਮਾਰੋ ਕਿਹਨਾਂ ਨੂੰ? ਤੁਹਾਡੀ ਗੱਲ ਨੂੰ ਅੱਗੇ ਵਧਾ ਰਿਹਾ, ਤੁਸੀਂ ਕਹਿ ਰਹੇ ਕਿ ਉਦੋਂ ਜੇ ਕੇਸ ਦਰਜ ਕੀਤੇ ਹੁੰਦੇ, ਉਦੋਂ ਜੇ ਇਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੁੰਦਾ ਤੇ ਸ਼ਾਇਦ ਇੱਥੋਂ ਤੱਕ ਨੌਬਤ ਨਾ ਆਉਂਦੀ। ਬਿਲਕੁਲ, ਮੇਰਾ ਸਵਾਲ ਬੜਾ ਸਿੱਧਾ ਹੈ, ਕਿ ਦਿੱਲੀ ਦੇ ਚੋਣ ਨਤੀਜਿਆਂ ਦੀ ਵਜ੍ਹਾ ਤਾਂ ਨਹੀਂ ਹੈ ਇਹ? ਉਹਦੇ ਨਾਲ ਵੀ ਲਿੰਕ ਹੈ, ਤੁਹਾਨੂੰ ਇਹ ਯਾਦ ਹੋਣਾ ਹੈ ਕਿ ਇਸੇ ਹੀ ਚੈਨਲ ਦੇ ਉੱਤੇ, ਦੂਜਿਆਂ ਚੈਨਲਾਂ 'ਤੇ ਵੀ ਮੈਂ ਇਹ ਗੱਲ ਉਦੋਂ ਕਹੀ ਸੀ ਕਿ ਜਿਹੜੀ BJP ਦੀ ਐਡੀ ਵੱਡੀ ਹਾਰ ਹੋਣ ਤੋਂ ਬਾਅਦ ਉਹਨਾਂ ਨੂੰ ਪਚੀ ਨਹੀਂ ਕਿ ਅਸੀਂ ਮਿਹਨਤ ਵੀ ਕੀਤੀ, ਪੋਲਰਾਈਜ਼ ਕਰਨ ਦੀ ਕੋਸ਼ਿਸ਼ ਵੀ ਕੀਤੀ, ਔਰ ਫਿਰ ਵੀ ਸਾਨੂੰ ਇਹ 7-8 ਹੀ ਕੁੱਲ MLA 17 ਚੋਂ ਆਏ, ਇਹ ਬਣਿਆ ਸਾਡੇ ਨਾਲ ਕੀ? ਮੈਨੂੰ ਇਹ ਸੀ ਕਿ ਇਸ ਗੱਲ ਤੋਂ ਇਹ ਲੈਸਨ ਦੋ ਹੀ ਹੋ ਸਕਦੇ। ਇੱਕ ਤਾਂ ਲੈਸਨ ਇਹ ਸਿੱਖ ਸਕਦੇ ਆ ਕਿ ਆਪਾਂ ਇਸ ਪੋਲਰਾਈਜੇਸ਼ਨ ਨੂੰ ਛੱਡ ਦੇਈਏ ਔਰ CAA ਔਰ ਜਿਹੜਾ NRC ਜਿਹੜਾ ਆ ਉਹਦੇ 'ਤੇ ਪਿੱਛੇ 2 ਕਦਮ ਲੈ ਲਈਏ। ਪਰ ਇਹਨਾਂ ਦੇ ਬਿਆਨ ਲਗਾਤਾਰ ਇਹ ਹੈ ਕਿ ਅਸੀਂ 1 ਇੰਚ ਪਿੱਛੇ ਨਹੀਂ ਹਟਾਂਗੇ। ਦੂਜੀ ਪਾਲਿਸੀ ਇਹ ਆ ਕਿ ਇਸੇ ਗੱਲ ਨੂੰ ਇਹ ਹੋਰ ਤਿੱਖਾ ਕਰਨਗੇ। ਇਹਨਾਂ ਨੇ ਦੂਜੇ ਵਾਲੀ ਇੱਕ ਪਾਲਿਸੀ ਲਈ ਹੈ, ਇਹਨਾਂ ਨੇ ਉਹੋ ਹੀ ਪੋਲਰਾਈਜੇਸ਼ਨ ਨੂੰ ਹੁਣ ਇਸ ਰੂਪ 'ਚ ਵੱਡੇ ਪੱਧਰ 'ਤੇ ਤਿੱਖਾ ਕਰਤਾ ਤਾਂ ਕਿ ਆਉਣ ਵਾਲੇ ਸਮੇਂ 'ਚ ਇੱਕ ਨਵੀਂ ਸਿਆਸਤ ਦਾ ਆਗਮਨ ਜਿਹੜਾ ਜੋ ਪ੍ਰਸਮ ਅਜੀਤ ਸਿੰਘ ਜੋ ਮੇਰਾ ਸਵਾਲ ਸੁਣ ਲਓ ਪ੍ਰਸਮ ਅਜੀਤ ਸਿੰਘ, ਜੇ ਮੈਂ ਤੁਹਾਡਾ ਸਵਾਲ ਗਲਤ ਇੰਟਰਪ੍ਰੇਟ ਕਰ ਦਿੱਤਾ ਮੈਨੂੰ ਮਾੜਾ ਕਰੈਕਟ ਕਰ ਦਿਓ। ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਗੁਜਰਾਤ ਮਾਡਲ ਨੂੰ ਦਿੱਲੀ ਮਾਡਲ ਬਣਾਇਆ ਗਿਆ, ਦਿੱਲੀ ਮਾਡਲ ਬਣਾ ਕੇ ਉਸਨੂੰ ਪੂਰੇ ਦੇਸ਼ ਵਿੱਚ ਲਾਗੂ ਕਰਨ ਦੀ ਸਾਜਿਸ਼ ਹੈ, ਤੁਸੀਂ ਬਿਲਕੁਲ ਇਹੀ ਕਹਿ ਰਹੇ ਹੋ? ਗੁਰਪ੍ਰੀਤ ਢਿੱਲੋਂ ਇਹਦਾ ਕੀ ਜਵਾਬ ਦਿਓਗੇ? ਇਹਦਾ ਜਵਾਬ ਸਿੱਧਾ, ਗੁਜਰਾਤ ਦੇ ਵਿੱਚ 2002 ਤੋਂ ਬਾਅਦ ਅੱਜ ਟਿਲ ਡੇਟ ਤੱਕ ਕੋਈ ਦੰਗਾ ਦੁਬਾਰਾ ਹੋਇਆ ਨਹੀਂ, ਬਿਲਕੁਲ ਸੁੱਖ ਸ਼ਾਂਤੀ ਨਾਲ ਲੋਕ ਰਹੇ ਨੇ, ਦੋਵੇਂ ਭਾਈਚਾਰੇ ਬੜੇ ਸ਼ਾਂਤੀ ਨਾਲ ਪਿਆਰ ਨਾਲ ਰਹੇ ਨੇ,
ਆਪਣਾ ਆਪਣਾ ਕੰਮ ਕਰਦੇ ਰਹੇ ਔਰ ਦੂਜੀ ਗੱਲ ਜਿਹੜੀ ਇਹ ਪ੍ਰੋਫੈਸਰ ਮਨਜੀਤ ਸਿੰਘ ਦੇ ਅੱਗੇ ਤੁਸੀਂ ਲਿਖਦੇ ਦਿੰਦੇ ਹੋ ਵੀ ਆ ਇਹ ਐਨਾਲਿਸਟ ਨੇ ਜਾਂ ਕੁਛ ਨੇ ਇਹ ਇਹਨਾਂ ਦਾ ਇੱਕ ਪੱਖ ਹੈਗਾ ਇਹ ਨਕਸਲਾਈਟ ਸੋਚਦੇ ਹੈਗੇ ਨੇ ਔਰ ਹਮੇਸ਼ਾ ਲੋਕਾਂ ਨੂੰ ਵਰਗਲਾਉਂਦੇ ਨੇ ਇੱਥੇ ਟੀਵੀ ਤੇ ਉੱਤੇ ਬੈਠ ਕੇ ਬਹੁਤ ਉਲਟਾ ਸਿੱਧਾ ਬਿਆਨ ਦਿੰਦੇ ਆ ਇਹਦਾ ਅਸਰ ਪੈ ਜਾਊਗਾ ਚਲੋ ਪ੍ਰੋਫੈਸਰ ਮਨਜੀਤ ਸਿੰਘ ਨਹੀਂ ਹੁਣ ਪ੍ਰੋਫੈਸਰ ਮਨਜੀਤ ਸਿੰਘ ਬਹੁਤ ਟਾਈਮ ਦਿੱਤਾ ਨਹੀਂ ਤੁਸੀਂ ਪਰਸਨਲ ਮੈਂ ਤੁਹਾਡੇ ਕੋਲ ਸਵਾਲ ਹੀ ਲੈ ਰਿਹਾ ਸਰ ਕਿਉਂ ਨਾਰਾਜ਼ ਕਿਉਂ ਹੋ ਜਾਂਦੇ ਹਾਂਜੀ ਹਾਂਜੀ ਜਿਹੜੀ ਨਾਰਾਜ਼ ਹੋ ਪ੍ਰੋਫੈਸਰ ਮਨਜੀਤ ਸਿੰਘ ਤੁਸੀਂ ਨਿੱਜੀ ਉਹਨਾਂ ਤੇ ਜਿਹੜਾ ਅਟੈਕ ਕੀਤਾ ਹੈਗਾ ਮੇਰਾ ਸਵਾਲ ਹੈ ਲੋਗਰ ਪਟੇਲੋ ਜਿਹੜੇ ਉੱਥੇ ਪੱਤਰਕਾਰਾਂ ਤੇ ਅਟੈਕ ਹੋਇਆ ਉਸ ਦੇ ਲਈ ਜ਼ਿੰਮੇਵਾਰ ਕੌਣ ਹੈ ਜਿਹੜਾ ਜਸਟਿਸ ਮੁਰਲੀਧਰ ਦਾ ਰਾਤ ਨੂੰ ਟਰਾਂਸਫਰ ਹੁੰਦਾ ਉਸ 'ਤੇ ਤੁਸੀਂ ਕੀ ਕਮੈਂਟ ਕਰੋਗੇ ਜਿਹੜਾ ਉੱਥੇ ਕਾਂਸਟੇਬਲ ਮਾਰਿਆ ਜਾਂਦਾ ਉੱਥੇ ਬਹੁ ਗਿਣਤੀ ਕਹਿੰਦੀ ਹੈ ਤੁਸੀਂ ਉਸ ਦਾ ਕੀ ਜਵਾਬ ਦਿਓਗੇ ਕੀ ਕਹਿਣਾ ਕੁਝ ਚਾਹੁੰਦੇ ਤੁਸੀਂ ਹੁਣ ਤੁਸੀਂ ਸਿੱਧਾ ਸਿੱਧਾ ਦੇਖੋ ਹਾਂ ਕਿ ਦੇਸ਼ ਦੇ ਵਿੱਚ ਇੱਕ ਐਡੇ ਵੱਡੀ ਕੰਟਰੀ ਦਾ ਪ੍ਰਧਾਨ ਆਇਆ ਹੋਇਆ ਹੋਵੇ ਹਾਂਜੀ ਡੋਨਲਡ ਟਰੰਪ ਇੱਥੇ ਸੀਗੇ ਔਰ ਕੀ ਭਾਰਤੀ ਜਨਤਾ ਪਾਰਟੀ ਜਿਹਦੀ ਸਰਕਾਰ ਹੈ ਉਹ ਉਹਦੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈ ਕਿ ਜਦੋਂ ਵੀ ਕੋਈ ਬਾਹਰਲਾ ਗੈਸਟ ਸਾਡੇ ਕੋਲ ਆਉਂਦਾ ਅਸੀਂ ਕੋਈ ਇਹੋ ਜਿਹੀ ਹਰਕਤ ਇਹੋ ਜਿਹਾ ਹਾਲਾਤ ਨਾ ਕੋਈ ਬਣੇ ਜਿਹਦੇ ਨਾਲ ਸਾਨੂੰ ਕਿ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ ਇਸ ਕਰਕੇ ਇਹੀ ਚੀਜ਼ ਕਾਂਗਰਸ ਦੇ ਦਿਮਾਗ 'ਚ ਸੀਗੀ ਇਹੀ ਚੀਜ਼ ਆਮ ਆਦਮੀ ਪਾਰਟੀ ਦੇ ਦਿਮਾਗ ਸੀ ਸੋਨੀਆ ਗਾਂਧੀ ਦਾ ਇਹ ਬਿਆਨ ਦੇਣਾ ਕਿ ਆਰ ਪਾਰ ਕੀ ਲੜਾਈ ਹੋਗੀ ਘਰੋਂ ਸੇ ਸਭ ਬਾਹਰ ਨਿਕਲੋ ਸੜਕੋਂ ਪਿਆ ਹੋ ਰਾਹੁਲ ਗਾਂਧੀ ਦੇ ਬਿਆਨ ਫਿਰ ਤੁਹਾਡੇ ਜਿਹੜੇ ਓਵੈਸੀ ਵਰਗਿਆਂ ਦੇ ਬਿਆਨ ਇਹ ਸਾਰਿਆਂ ਦੇ ਕਪਿਲ ਮਿਸ਼ਰਾ ਜੋ ਜੋ ਇੰਟਰਨੈਸ਼ਨਲ ਮੀਡੀਆ ਇੰਡੀਆ ਦੇ ਵਿੱਚ ਆਇਆ ਹੋਇਆ ਉਹਦੇ ਸਾਹਮਣੇ ਇੰਡੀਆ ਦੀ ਭਾਰਤ ਦੀ ਛਵੀ ਖਰਾਬ ਕਰਨ ਵਾਸਤੇ ਇਹ ਆਪੋਜੀਸ਼ਨ ਵਾਲਿਆਂ ਨੇ ਇਹਨੂੰ ਪੂਰਾ ਮਿਥ ਕੇ ਦੰਗਾ ਕਰਾਇਆ ਔਰ ਮਿਥ ਕੇ ਦੰਗਾ ਕੀਤਾ ਪੂਰੀ ਜਿਹੜੀ ਹੈ ਇਹਦੇ ਵਿੱਚ ਇੱਕ ਇੱਕ ਚੀਜ਼ ਅੱਜ ਤੁਸੀਂ ਤਾਰਿਕ ਹੁਸੈਨ ਦਾ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਉਹਦੇ ਘਰੋਂ ਪੈਟਰੋਲ ਬੰਬ ਮਿਲ ਰਹੇ ਨੇ ਉਹਦੇ ਘਰੋਂ ਐਸਿਡ ਬੰਬ ਮਿਲ ਰਹੇ ਨੇ ਅੰਮ੍ਰਿਤਪਾਲ ਸਿੰਘ ਚਲੋ ਤੁਸੀਂ ਆਪਣੀ ਗੱਲ ਕਹਿਤੀ ਹੁਣ ਸਾਰੀ ਕਹਿਤੀ ਕਹਿਤੀ ਚਲੋ ਸਾਹਿਬ ਜਿਹੜੇ ਅੰਦਰ ਉਹਨਾਂ ਦੇ ਵਾਲ ਸੀਗਾ ਕਿ ਕੁਝ ਹੁੰਦਾ ਕਿਉਂ ਨਹੀਂ ਇਹ ਆਪੋਜੀਸ਼ਨ ਵਾਲਿਆਂ ਨੇ ਮਿਲ ਕੇ ਅੰਮ੍ਰਿਤਪਾਲ ਸਿੰਘ ਤੁਸੀਂ ਹਮੇਸ਼ਾ ਦੂਜੀ ਪਾਰਟੀ ਦੇ ਕਿਸੇ ਬੰਦੇ ਦਾ ਕੋਈ ਨਾਮ ਵੀ ਵਿੱਚ ਆਉਂਦਾ ਤੁਸੀਂ ਫਟਾਫਟ ਕਹਿੰਦੇ ਹੋ ਕਿ ਉਹ ਪਾਰਟੀ ਉਹਨਾਂ ਤੋਂ ਅਸਤੀਫਾ ਕਿਉਂ ਨਹੀਂ ਲੈਂਦੀ ਕਾਰਵਾਈ ਕਿਉਂ ਨਹੀਂ ਕਰਦੀ ਜੋ ਤੱਕ ਜਾਂਚ ਦੇ ਵਿੱਚ ਸਾਰਾ ਕੁਝ ਕਲੀਅਰ ਨਹੀਂ ਹੋ ਜਾਂਦਾ ਤੁਸੀਂ ਤਾਹਿਰ ਹੁਸੈਨ 'ਤੇ ਕਾਰਵਾਈ ਕਿਉਂ ਨਹੀਂ ਕਰਦੇ ਪਏ ਮੈਂ ਤੁਹਾਨੂੰ ਕਲੀਅਰ ਦੱਸਦਾ ਮੈਨੂੰ ਬੋਲਣ ਦਾ ਮੌਕਾ ਦੇ ਦਿਓ ਸਾਡੇ ਨੇਤਾ ਅਰਵਿੰਦ ਕੇਜਰੀਵਾਲ ਜੀ ਨੇ ਅੱਜ ਕਿਹਾ ਠੋਕ ਕੇ ਜੇ ਤੁਹਾਨੂੰ ਲੱਗਦਾ ਉਹ ਕਹਿੰਦੇ ਵੀ ਪਾਰਟੀ ਪੂਰਟੀ ਨੂੰ ਪਾਸੇ ਛੱਡ ਦਿਓ ਜਿਹੜੇ ਬੰਦੇ ਨੇ ਗਲਤ ਬਿਆਨ ਦਿੱਤਾ ਚਾਹੇ ਉਹ ਤਾਹਿਰ ਹੁਸੈਨ ਹੋਵੇ ਚਾਹੇ ਕਪਿਲ ਮਿਸ਼ਰਾ ਹੋਵੇ ਚਾਹੇ ਪ੍ਰਵੇਸ਼ ਵਰਮਾ ਹੋਵੇ ਚਾਹੇ ਅੰਮ੍ਰਿਤਪਾਲ ਸਿੰਘ ਇਹ ਕੋਈ ਸਿਆਸੀ ਰੈਲੀ ਨਹੀਂ ਚੱਲ ਰਹੀ ਮੈਂ ਸਵਾਲ ਤੁਹਾਨੂੰ ਸਿੰਪਲ ਕਰ ਰਿਹਾ ਅੰਮ੍ਰਿਤਪਾਲ ਸਿੰਘ ਮੈਂ ਸਿੰਪਲ ਇੱਕ ਮਿੰਟ ਸੁਣ ਲਓ ਸਵਾਲ ਸੁਣਦਾ ਮਾਦਾ ਰੱਖਿਆ ਕਰੋ ਮਾਦਾ ਹੈ ਬਹੁਤ ਕਾਲੀ ਚੋ ਤੁਸੀਂ ਮੈਂ ਤੁਹਾਡਾ ਵੱਧ ਕਾਲੀ ਚ ਮਾਦਾ ਹੈ ਅੰਮ੍ਰਿਤਪਾਲ ਸਿੰਘ ਮੇਰਾ ਸਵਾਲ ਬੜਾ ਸੁਧਾਰਨ ਹੈ ਤੁਸੀਂ ਬਾਕੀਆਂ ਨੂੰ ਕਹਿੰਦੇ ਅਸਤੀਫੇ ਦੇ ਦਿਓ ਤੁਸੀਂ ਕਾਰਵਾਈ ਕਿਉਂ ਨਹੀਂ ਕਰਨਾ ਚਾਹ ਰਹੇ ਤਾਹਿਰ ਹੁਸੈਨ ਤੇ ਕਾਰਵਾਈ ਤਾਂ ਕਰਾਂਗੇ ਜੇ ਸਾਡੇ ਬੰਦੇ ਦੀ ਗਲਤੀ ਹੋਵੇ ਗਲਤੀ ਨਹੀਂ ਹੈਗੀ ਤੁਸੀਂ ਦੋ ਪਾਸੇ ਕੋ ਚੱਲਦੇ ਪਏ ਹੋ ਉਹਨੇ ਬਿਆਨ ਦਿੱਤਾ ਹੈ ਵੀ ਮੈਂ 24 ਤਰੀਕ ਨੂੰ ਮੈਨੂੰ ਪੁਲਿਸ ਲੈ ਗਈ ਸੀ 25 ਤਰੀਕ ਨੂੰ ਉਹਦੇ ਘਰ ਬੰਦੇ ਪੁਲਿਸ ਨੇ ਰਕਵਾ ਸੇ ਬੰਦਾ ਹੈ ਪਲੀਜ਼ ਗਰਪਿਟੇ ਲਾ ਦੇਣਾ ਕਰੋ ਜਦੋਂ ਬੰਦਾ ਪਲੀਜ਼ ਮੈਨੂੰ ਪਤਾ ਕਿਵੇਂ ਕੰਮ ਕਰਦਾ ਸੀ ਉਹਦੇ ਘਰ ਕੀ ਹੁੰਦਾ ਉਹਨੂੰ ਨਹੀਂ ਪਤਾ ਅਮਰਪਾਲ ਸਿੰਘ ਮੇਰੀ ਗੱਲ ਤੁਹਾਡੇ ਮੁਤਾਬਕ ਡਿਬੇਟ ਨਹੀਂ ਚੱਲੂ ਅਮਰਪਾਲ ਸਿੰਘ ਮੈਂ ਬੜਾ ਕਲੀਅਰ ਕਰਦਾ ਤੁਹਾਡੇ ਮੁਤਾਬਕ ਡਿਬੇਟ ਨਹੀਂ ਚੱਲੂ ਤੁਸੀਂ ਜਵਾਬ ਦੇਤਾ ਨਾ ਉਸ ਤੋਂ ਬਾਅਦ ਅਗਲਾ ਸਵਾਲ ਵੀ ਲਾ ਲਓ ਅਗਲਾ ਸਵਾਲ ਵੀ ਲਓ ਅਮਰਪਾਲ ਸਿੰਘ ਟਾਈਮ ਵੇਸਟ ਨਾ ਕਰੋ ਪਲੀਜ਼ ਸਵਾਲ ਕਰੋ ਪਰ ਜਵਾਬ ਲੈ ਲਓ ਤਾਹਿਰ ਹੁਸੈਨ ਦੇ ਘਰ ਵਿੱਚ ਪੁਲਿਸ ਨੇ ਪੈਟਰੋਲ ਪੰਪ ਰੱਖਤੇ ਜਦੋਂ ਤਾਹਿਰ ਹੁਸੈਨ ਕਰੀ ਹੈ ਨਹੀਂ ਕਿਸੇ ਨੇ ਤਾਂ ਰੱਖੇ ਹੋਣਗੇ ਅੱਛਾ ਅਰਜੀਬ ਦਾਰ ਇੱਕ ਮਿੰਟ ਵੀਡੀਓ ਨਜ਼ਰ ਆ ਰਿਹਾ ਅਰਜੀਬ ਦਾਰ ਸਾਹਿਬ ਇਹਨਾਂ ਨੂੰ ਕਿਸੇ ਤੇ ਵਿਸ਼ਵਾਸ ਹੈ ਨਹੀਂਗਾ ਸਰ ਮੈਂ ਦੋ ਤਿੰਨ ਇੱਕ ਕ੍ਰੋਨੋਲੋਜੀ ਤੁਸੀਂ ਕਹਿ ਰਹੇ ਸੀ ਉਦੋਂ ਹਾਂ ਸ਼ਾਹੀਨ ਬਾਗ ਦਾ ਪ੍ਰੋਟੈਸਟ ਚੱਲ ਰਿਹਾ ਸੀ ਇਲੈਕਸ਼ਨਾਂ ਦੇ ਵਿੱਚ ਅਮਿਤ ਸ਼ਾਹ ਨੇ ਕਿਹਾ ਵੋਟ ਦੀ ਬਟਨ ਦਬਾਉਣ ਲੱਗਿਆ ਐਂ ਦਵਾਇਓ ਕਿ ਸ਼ਾਹੀਨ ਬਾਗ ਦੇ ਵਿੱਚ ਕਰੰਟ ਲੱਗੇ ਉਹ ਨਹੀਂ ਲੱਗਿਆ ਬੀਜੇਪੀ ਹਾਰ ਗਈ ਲੋਕ ਪ੍ਰੋਟੈਸਟ ਕਰ ਰਹੇ ਸੀ ਸੜਕ 'ਤੇ ਆ ਗਏ ਉਹਨੂੰ ਖੁਲਵਾਉਣ ਵਾਸਤੇ ਕਿਹਨੇ ਅਧਿਕਾਰ ਦਿੱਤਾ ਕਿ ਪੁਲਿਸ ਦੀ ਬਜਾਏ ਕਪਿਲ ਮਿਸ਼ਰਾ ਆ ਕੇ ਕਵੇ ਕਿ ਇਹਨਾਂ ਨਹੀਂ ਖੋਲਿਆ ਅਤੇ ਅਸੀਂ ਆਹ ਕਰ ਦਿਆਂਗੇ ਪੁਲਿਸ ਅਫਸਰ ਦੀ ਹਾਜ਼ਰੀ ਦੀ ਵੀ ਮੈਂ ਉਸ ਸਟੇਟਮੈਂਟ ਦੀ ਗੱਲ ਕੀਤੀ ਹੈ ਹਾਂ ਇਸ ਕਰਕੇ ਉਹਨੂੰ ਧਿਆਨ ਰੱਖਣਾ ਚਾਹੀਦਾ ਫਿਰ ਦੰਗੇ ਪਹਿਲਾਂ ਪੁਲਿਸ ਦੀ ਮਦਦ ਨਾਲ ਇੱਕ ਪਾਸੇ ਦੰਗਾ ਹੋਇਆ
आमने सामने गल हुई जो उन्होंने उठाने की कोशिश की, अगले दिन यह होया कि धर्म के नाते लोग बंट गए। पर दूजे पास ये भी उदाहरण है कि लोगों ने मंदिर बजाए मुसलमानों ने, हिंदुआ ने कई ने मस्जिद से मुसलमानों तीजे दिन एक तरफा हमला मुस्लिम से होया। पर ताहिर हुसैन की जो आप गल करिए सिंपल काफी नहीं गा कि जे साडा बंदा आवे तो डबल सजा दे दो, किनू मूर्ख बना रहे ने। सजा तो जिन्नी किसी अपराध की होंगी उन्नी होंगी। पॉलिटिकल स्टेटमेंट है ना, पॉलिटिकल स्टेटमेंट। एक मिनट सर आराम नाल सुन लो, असीं आराम नाल सुन रहे हैं सर, सुन रहे हैं कोई ना। ताहिर हुसैन जिहड़े वीडियो आ रहे ने उहदे विच उस घर दे विच ताहिर हुसैन आप डंडा उठा के दिस रहे है वीडियो दे विच। जे वह अरविंद केजरीवाल नूं नहीं दिसदा तो सिंपल कह देना कि जो है वो खिलाफ कार्रवाई कर लो। ये तो अमित शाह भी कह रहे हैं, क्यों करते हैं अमित शाह कवे ना स्वराज की गल्ला क्यों करते सर अमित शाह भी कवे। प्लीज अमृतपाल सिंह, अमृतपाल एक मिनट प्लीज, इदा ना करो ना। हाँ बोलो गुदार साहब, गुदार इधर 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 करो, बोलो बोलो बोलो। अरविंद केजरीवाल जो करना चाहिए जो उन्होंने नहीं किया, अरविंद केजरीवाल जिस तरह जिन्ना 54% 3% वोट मिले, जिदन 23 तरीक गल शुरू हुई अरविंद केजरीवाल वो एमएलए लोगों के उतर जाते, सिक्योरिटी भी उन्होंने होंगी जिम्मे डोवाल नाल सी, ते दंगे नहीं हो सी होने। उन्होंने बिल्कुल शांति रखी, बोले नहीं हो। अगले दिन उन्होंने कोर्ट भी है, कोर्ट भी है टिप्पणी कर रहे हैं, कोर्ट भी कह रहे हैं कि जाना चाहिए, कह रही है जाना चाहिए, कह रही है। फिर आ रहे हैं उन्होंने कहा कि पीस की अपील की, बहुत चंगा किया पीस की अपील की। जाके उन्होंने फिर यह कहा अमित शाह मिलने तो बाद कि भी पुलिस काम कर रही है आपका, कि ढिला रही पर हूँ ठीक हो जाएगा, यह भी उन्होंने कहा। फिर ताहिर हुसैन की उतों की फोटो आने तो बाद कोई पार्टी जिम्मे कपिल मिश्रा बारे बीजेपी नहीं बोल रही, ऐसे तरह आम आदमी पार्टी ताहिर हुसैन बारे नहीं बोल रही। मैं कहना चाहिए अरविंद केजरीवाल की एक लाइन याद आ रही है, मैंने बहुत बार उन्होंने बोली थी, मेरे तो दिमाग च भरी पई है वो, ये सब मिले हुए हैं जी। सर मैं एक लाइन कह दूं, हाँ दो तरीके होंगे ने, एक है कि आरोप लग गया तुम कहो साबित होएगा तो एक्शन ले लेंगे, एक लाइन है। दूजी लाइन है आरोप लग गया, वीडियो आ गया, बंदे ने बोलता वो खिलाफ तुम एक्शन लो, सस्पेंड करो, तो जिदन वो आरोप झूठे साबित हो जाए उदन वापस ले लो। हाँ ये हम पॉलिटिक्स आम आदमी पार्टी की बीजेपी चुनना चाहती है, बिल्कुल साफ है। हाँ आपका जो बंदा है तो दोवे वोटों की पॉलिटिक्स कर रही ने, दोवे की पॉलिटिक्स के विच है, जो समाज के लोग लड़ते रहेंगे तो शायद पॉलिटिक्स चलती रहेगी। हाँ अमृत ये जे इस तरह ठीक है, मैं एक जवाब दे दा, जो गल की ना वोटा की गल, असी तो तुसी पिछला सारे देश ने इलेक्शन नहीं देखा पिछला, किवें बीजेपी शाहीन बाग से लेके आउंदी सी, किवें आम आदमी पार्टी कहिंदी सी स्कूलों की गल करो, किवें बीजेपी दंगे की गल करदी सी, आम आदमी पार्टी कहिंदी सी हॉस्पिटल की गल करो। मैनू समझ नहीं लग रही तुसी डिबेट च बह के बोल किवें रहे हो, सानू दंगियां दा की फायदा होगा। दूजे नंबर ते गल तुसी कहा भी केजरीवाल ने किया की, पिछले चार दिन की कढ़ लो, पहले दिन अरविंद केजरीवाल ने अपने एमएलए की मीटिंग बुलाई, मीटिंग बुला के क्या भी तुसी अपने अपने हलकें च मार्च करो शांति की अपील, मीटिंग ते पुलिस भी कर रही है। मेरी गल सर गल कंप्लीट हो जांदे ना। दूजे दिन अरविंद केजरीवाल संजय सिंह मनीष सिसोदिया आप सड़कों के उतरे, अपने वर्करां नूं मिले, लोगों नूं मिले, कह के आए। तीजे दिन फिर उन्होंने प्रेस कॉन्फ्रेंस करके कहा भी तुसी शांति रखनी आ। चौथी गल मैनू ये नहीं गल समझ लग रही, अज आम आदमी पार्टी से एडा एलीगेशन किवें लाता, असी तो पिछले तीन महीनों तो जिहड़ा तुहाडा इलेक्शन सीगा उहदा मुद्दा विकास से लैके आ रहे हैं, स्कूलों से लैके आ रहे हैं, हॉस्पिटल से लैके आ रहे हैं, तो तुम शाहीन बाग से खिंचते सी तो लोग देखते हैं, लोगों को समझ नहीं लगती कितने तुम मूर्ख बना रहे हो लोगों को। अच्छी अपना जो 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 अरविंद पहले दिन मीटिंग हुई थी एम एल ए बुला के मीटिंग की गई, तुम दस के नहीं करनी मीटिंग ओपनली मीटिंग। जदों स्कूल की गल होनी चाहिए सी, बिजली की गल होनी चाहिए सी, बिल्कुल ठीक गल है। जदों कपिल मिश्रा जो बोल रहा सी, जदों शाहीन बाग नूं करंट लगे ये अमित शाह बोल रहे सी, उहदा विरोध आम आदमी पार्टी नहीं सी कर रही, इस करके इस तरह की जिहड़ी पॉलिटिक्स है नफरत की उहदे खिलाफ पोजिशन ना लेना ही उन्होंने हुण दिखाया। मैं पहला भी यही कहा पर आम आदमी पार्टी ने चुप्पी रखी, उन्होंने ये दोष है। ताहिर हुसैन ने जो जो दिस रहे उहदे बारे पोजिशन स्पष्ट नहीं कर रही, पर भारतीय जनता पार्टी ने लगातार नफरत की पॉलिटिक्स की ओपनली की है। इस करके मैं नहीं चाहता कि पता नहीं क्यों आम आदमी पार्टी के साथी इन्ना ज्यादा डिफेंड करने की कोशिश कर रहे हैं, सारे उन दिस रहे कुछ नहीं किया, कुछ नहीं किया। मेरी चिंता है ये सारी आर्गूमेंट के भारतीय जनता पार्टी की सरकार आर एस एस की जी समझ है
ਉਹਤੇ ਜਿਹੜੇ ਸਵਾਲ ਹੋਣੇ ਨੇ ਉਹ ਪਾਸੇ ਨਾ ਹੋ ਜਾਣ। ਇਸ ਕਰਕੇ ਮੈਂ ਇਹਨਾਂ ਦੀ ਗੱਲ ਦਾ ਜਵਾਬ ਦੇਣ ਦੀ ਜਾਈ ਕਹਿਣਾ ਚਾਹਨਾ ਕਿ ਅਮਿਤ ਸ਼ਾਹ ਤੇ ਭਾਰਤੀ ਜਨਤਾ ਪਾਰਟੀ ਨੇ ਉਹਦੇ ਨੇਤਾਵਾਂ ਨੇ ਜਿਸ ਤਰ੍ਹਾਂ ਦੀ ਪੋਲਿਟਿਕਸ ਕੀਤੀ ਹੈ ਉਹ ਤੇ ਸਵਾਲ ਹੋਣਾ ਚਾਹੀਦਾ। ਠੀਕ ਠੀਕ ਹੈ, ਹਲੇ ਵੀ ਠੀਕ ਜਾਂਚ ਕਿਵੇਂ ਹੋਏਗੀ ਇਹਦੇ ਬਾਰੇ ਅਮਿਤ ਸ਼ਾਹ ਇੱਕ ਸ਼ਬਦ ਨਹੀਂ ਬੋਲ ਰਹੇ ਨੇ। ਠੀਕ ਕਿਵੇਂ ਜਾਂਚ ਹੋਏਗੀ? ਇੱਕ ਵਾਰ ਮੈਂ ਛੋਟਾ ਬ੍ਰੇਕ ਲੈ ਲਵਾਂ, ਬ੍ਰੇਕ ਤੋਂ ਜੱਜ ਨੂੰ ਟ੍ਰਾਂਸਫਰ ਕਰਨਾ, ਕੋਰਟ ਦੇ ਵਿੱਚ ਕਹਿਣਾ ਹਲੇ ਐਫ ਆਈ ਆਰ ਕਰਨ ਦਾ ਸਮਾਂ ਨਹੀਂਗਾ, ਇਸ ਤੋਂ ਜ਼ਿਆਦਾ ਸਾਹਮਣਾ ਗੱਲ ਹੋ ਨਹੀਂ ਸਕਦੀ। ਠੀਕ ਠੀਕ ਹੈ, ਮੈਂ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਊਂਗਾ। ਕਿੰਨਾ ਕੁ ਟਾਈਮ ਦਵਾਂਗੇ ਕਿਸ ਨੂੰ ਇਹ ਸਵਾਲ ਆਪਣੇ ਆਪ ਵਿੱਚ ਵੱਡਾ ਤੇ ਟਾਈਮ ਜਿਹੜੇ ਜੱਜ ਨੇ ਜਿਹੜੇ ਟਾਈਮ ਤੇ ਸਵਾਲ ਕੀਤਾ ਉਸ ਜੱਜ ਦਾ ਟ੍ਰਾਂਸਫਰ ਹੋ ਜਾਂਦਾ, ਉਹ ਸਵਾਲ ਕਦੋਂ ਆਊਗਾ ਇਸ ਡਿਬੇਟ ਦੇ ਵਿੱਚ? ਬ੍ਰੇਕ ਤੋਂ ਵਾਪਸ ਆ ਕੇ ਪੁੱਛੂਗਾ ਜ਼ਰੂਰ। ਸਵਾਲ ਇੱਕੋ ਪੁੱਛਿਆ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਦਿੱਲੀ ਵਿੱਚ ਹਿੰਸਾ ਵਾਲੀ ਆਗ ਦੇ ਅੱਗੇ ਪਿੱਛੇ ਕਿਹੜਾ ਸਿਆਸੀ ਮਕਸਦ ਹੈ? ਗੁਰਪ੍ਰੀਤ ਢਿੱਲੋਂ, ਤੁਸੀਂ ਕਹਿ ਰਹੇ ਸੀਗੇ ਇਹਨਾਂ ਨੂੰ ਟਾਈਮ ਕਿੰਨਾ ਦੇਣਾ ਹੈਗਾ, ਜੱਜ ਸਾਹਿਬ ਨੇ ਸਵਾਲ ਪੁੱਛਿਆ ਸੀਗਾ ਪੁਲਿਸ ਨੇ ਇੰਨਾ ਟਾਈਮ ਕਿਉਂ ਲਾਤਾ ਇਹਨਾਂ 'ਤੇ ਐਫ ਆਈ ਆਰ ਦਰਜ ਕਰਨ ਨੂੰ, ਉਸ ਜੱਜ ਦਾ ਟ੍ਰਾਂਸਫਰ ਕਰ ਦਿੱਤਾ ਗਿਆ? ਇਹ ਤਾਂ ਇੱਕ ਅਲੱਗ ਵਿਸ਼ਾ ਹੈ। ਨਹੀਂ ਅਲੱਗ ਵਿਸ਼ਾ ਨਹੀਂ ਹੈ, ਨਹੀਂ ਵਿਸ਼ਾ ਅਲੱਗ ਹੈ, ਵਿਸ਼ਾ ਅਲੱਗ ਨਹੀਂ ਹੈ। ਜਿਹੜੀ ਗੱਲ ਆ ਵਿੱਚੋਂ ਜਿਹੜਾ ਇਹਨਾਂ ਨੇ ਟ੍ਰਾਂਸਫਰ ਬਾਰੇ ਆਮ ਆਦਮੀ ਪਾਰਟੀ ਦੇ ਬੜਾ ਡਿਫੈਂਡ ਕੀਤਾ, ਸਭ ਤੋਂ ਪਹਿਲਾਂ ਜੇ ਕਿਸੇ ਨੇ ਹਿੰਸਾ ਦੀ ਜਾਂ ਮਾੜੀ ਸ਼ਬਦਾਵਲੀ ਵਰਤੀ ਸੀ ਉਹ ਅਮਾਨਤੁੱਲਾ ਖਾਨ ਸੀ, ਆਮ ਆਦਮੀ ਪਾਰਟੀ ਦਾ ਐਮਐਲਏ ਅਮਾਨਤੁੱਲਾ ਖਾਨ, ਜਿਹਨੇ ਇਲੈਕਸ਼ਨ ਤੋਂ ਵੀ ਪਹਿਲਾਂ ਅਮਿਤ ਸ਼ਾਹ ਨੇ ਭੜਕਾਊ ਤੇ ਮਾੜੇ ਬਿਆਨ ਦਿੱਤੇ। ਸ਼ਾਹੀਨ ਬਾਗ, ਤੁਸੀਂ ਸ਼ਾਹੀਨ ਬਾਗ ਇਹਨਾਂ ਨੇ ਖੜਾ ਕਿਉਂ ਕੀਤਾ? ਜਦੋਂ ਕਿ ਇੱਕ ਮਿੰਟ ਵੇਖੋ, ਹੁਣ ਤੁਸੀਂ ਮੈਨੂੰ ਟੋਕ ਦੇ ਰਹੇ ਹੋ, ਇਹਨਾਂ ਦੇ ਮੇਰੀ ਗੱਲ ਨਹੀਂ, ਲੈਣਾ ਨਾ ਤੋੜਿਆ ਕਰੋ। ਜਦੋਂ ਪਤਾ ਹੈ ਕਿ ਸੀਏਏ ਜਿਹੜਾ ਉਹ ਇੰਡੀਆ ਦੇ ਮੁਸਲਮਾਨਾਂ ਨੂੰ ਇਫੈਕਟ ਕਰਦਾ ਹੀ ਨਹੀਂ ਆ, ਇਹਨਾਂ ਨੇ ਧੱਕੇ ਨਾਲ ਸ਼ਾਹੀਨ ਬਾਗ ਬਣਵਾਇਆ ਉੱਥੇ, ਔਰ ਜਾ ਕੇ ਸੋ ਕਾਲਡ ਬੁੱਧੀਜੀਵੀ ਜਿਹੜੇ ਆਪਣੇ ਨੂੰ ਕਹਿੰਦੇ ਨੇ ਉਹਨਾਂ ਨੇ ਜਾ ਕੇ ਉੱਥੇ ਅੱਗਾਂ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਜ਼ਹਿਨੀ ਅੱਗਾਂ, ਦਿਮਾਗੀ ਅੱਗਾਂ, ਇਹਦੇ 'ਚ ਦੂਜੀਆਂ ਨਹੀਂ, ਦਿਮਾਗ ਦੇ ਵਿੱਚ, ਦਿਲਾਂ ਦੇ ਵਿੱਚ ਉਹਨਾਂ ਨੇ ਨਫ਼ਰਤ ਭਰ ਕੇ ਉਹਨਾਂ ਨੂੰ, ਮਤਲਬ ਰੋਜ਼ ਉਹਨਾਂ ਨੂੰ ਅਮਾਨਤੁੱਲਾ ਖਾਨ ਨੇ ਨਫ਼ਰਤ ਦੀ ਅੱਗ ਫਲਾਈ ਹੈ। ਔਰ ਅਗਲਾ ਸਵਾਲ ਵੀ, ਅਗਲਾ ਸਵਾਲ ਜੇ ਸੂਟ ਕਰਿਆ ਤਾਂ ਲੋ ਸੁਣਦੇ ਤੁਸੀਂ, ਚਲੋ ਸਾਹਿਬ ਸੁਣ ਲੈਣਾ, ਨਾਲ ਸੁਣ ਵੀ ਲੋ ਨਾ, ਅਮਾਨਤੁੱਲਾ ਖਾਨ ਤੋਂ ਲੱਗਦਾ ਜੋ ਅਮਿਤ ਸ਼ਾਹ ਖੁਦ ਇਹ ਮੰਨਿਆ ਕਿ ਹਿੰਦੁਸਤਾਨ ਪਾਕਿਸਤਾਨ ਵਾਲੀ ਸਾਨੂੰ ਸਿਆਸਤ ਨਹੀਂ ਕਰਨੀ ਚਾਹੀਦੀ ਸੀ, ਅਮਿਤ ਸ਼ਾਹ ਗਲਤ ਕਹਿ ਰਹੇ ਨਹੀਂ? ਇੱਥੇ ਉਹਨਾਂ ਨੇ ਅਮਿਤ ਸ਼ਾਹ ਜਿਹੜੀ ਕਰੰਟ ਵਾਲੀ ਗੱਲ ਕਰਦੇ ਹੋ, ਨਹੀਂ ਕਪਿਲ ਮਿਸ਼ਰਾ ਦੇ ਬਿਆਨ ਦੀ ਗੱਲ ਕੀਤੀ ਸੀ ਉਹਨਾਂ ਨੇ, ਜਦੋਂ ਲਗਾਤਾਰ ਕੋਈ ਇੱਕ ਵਰਗ ਬੈਠ ਕੇ ਉੱਥੇ ਉਹਨਾਂ ਦੇ ਦੇਸ਼ ਦੇ ਖਿਲਾਫ ਇਹੋ ਜਿਹੀਆਂ ਸਾਜ਼ਿਸ਼ਾਂ ਰਚ ਰਹੇ ਹੋਣ, ਉੱਥੇ ਆ ਕੇ ਲੋਕ ਲੈਕਚਰ ਦੇ ਕੇ ਜਾ ਰਹੇ ਹੋਣ ਜਿਹੜੇ ਇੰਡੀਆ ਨੂੰ ਅਸੀਂ ਕਿਵੇਂ ਆਸਾਮ ਨੂੰ ਅਸੀਂ ਤੋੜ ਦਿਆਂਗੇ, ਉੱਥੇ ਫੌਜ ਨਹੀਂ ਪਹੁੰਚੇਗੀ, ਵਿੱਚੋਂ ਉਹਦੀ ਚਿਕਨ ਨੈਕ ਨੂੰ ਦੱਬ ਦਿਓ, ਕੀ ਕੁਛ ਹੋਇਆ ਉੱਥੇ? ਔਰ ਉਸ ਔਰ ਜਦੋਂ ਸੀਏਏ ਦੇ ਸਮਰਥਨ ਦੇ ਵਿੱਚ ਜਦੋਂ ਲੋਕ ਉੱਥੇ ਉਤਰੇ ਨੇ ਤਾਂ ਇਹਨਾਂ ਲੋਕਾਂ ਨੇ ਉਹਨਾਂ ਦੇ ਉੱਤੇ ਪੱਥਰਬਾਜ਼ੀ ਕੀਤੀ ਹੈ ਸਭ ਤੋਂ ਪਹਿਲਾਂ, ਉੱਥੋਂ ਸ਼ੁਰੂ ਹੋਇਆ, ਔਰ ਇਹ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਬਚਾ ਨਹੀਂ ਸਕਦੀ, ਔਰ ਕਾਂਗਰਸ ਦੇ ਬਿਆਨ ਸੋਨੀਆ ਗਾਂਧੀ ਦੇ ਅੱਗੇ ਬਾਹਰ ਨਿਕਲੋ ਔਰ ਹੱਲੇ ਕਰੋ, ਇਹ ਕਾਂਗਰਸ ਦੇ ਸੋਨੀਆ ਗਾਂਧੀ ਦੇ ਬਿਆਨ ਨੇ ਇਹ ਸਾਰਾ ਲੜਾਈ ਦੇ ਵਿੱਚ। ਤੁਸੀਂ ਬੜੀ ਤਾਰੀਫ ਕੀਤੀ ਸੀ ਆਮ ਆਦਮੀ ਪਾਰਟੀ ਜਿੱਤ ਤੋਂ ਬਾਅਦ, ਤੁਹਾਡੇ ਪਾਰਟੀ ਲੀਡਰਾਂ ਨੇ ਤੁਹਾਡੀ ਪਾਰਟੀ ਦੇ ਸਵਾਲ ਚੁੱਕਦੇ ਸੀਗੇ ਵੀ ਫਿਰ ਤੁਹਾਡਾ ਵੋਟ ਬੈਂਕ ਕਿੱਥੇ ਚਲਾ ਗਿਆ, ਤੁਹਾਡਾ ਗਰਾਊਂਡ ਕਿੱਥੇ ਚਲਾ ਗਿਆ? ਮੇਰਾ ਸਵਾਲ ਹੈ ਢਿੰਗਰਾ ਸਾਹਿਬ, ਹੁਣ ਤੁਸੀਂ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਭੂਮਿਕਾ ਨਿਭਾ ਰਹੀ ਹੈ ਸਰਕਾਰ ਉਹਨਾਂ ਦੀ, ਤੁਸੀਂ ਹੁਣ ਵੀ ਉਹਨਾਂ ਦੀ ਹਮਾਇਤ ਕਰਦੇ ਪਏ ਹੋ? ਅਸੀਂ ਪਹਿਲਾਂ ਵੀ ਹਮਾਇਤ ਨਹੀਂ ਕੀਤੀ, ਹੁਣ ਵੀ ਨਹੀਂ ਕੀਤੀ। ਤੁਹਾਡੇ ਬਿਆਨ ਆ ਸਰ, ਕਿੱਥੇ ਤੁਹਾਡੇ ਬਿਆਨ ਆ ਸਰ, ਕੀ ਬਿਆਨ? ਤੁਹਾਡੇ ਸਾਰੀਆਂ ਪਾਰਟੀਆਂ ਵੱਡੇ ਵੱਡੇ ਲੀਡਰਾਂ ਨੇ ਤੁਹਾਡੇ ਬਿਆਨ ਤੇ, ਮੈਂ ਇਕੱਲਾ ਇਕੱਲਾ ਬਿਆਨ ਪੜ੍ਹ ਕੇ ਸੁਣਾਉਂਗਾ ਫਿਰ। ਸਰ ਕਿਸੇ ਨੇ ਕੋਈ ਹਮਾਇਤ ਨਹੀਂ ਕੀਤੀ, ਸਾਡੇ ਪੂਰੇ 70 ਕੈਂਡੀਡੇਟ ਉੱਥੇ ਚੋਣ ਲੜੇ ਔਰ ਆਮ ਆਦਮੀ ਪਾਰਟੀ ਔਰ ਬੀਜੇਪੀ ਦੇ ਖਿਲਾਫ ਲੜੇ ਔਰ ਕਿਸੇ ਨੇ ਕਿਸੇ ਦੀ ਹਮਾਇਤ ਨਹੀਂ ਕੋਈ ਕੀਤੀ। ਜਿਹੜਾ ਬੰਦਾ ਚੋਣ ਦੇ ਵਿੱਚ ਜਾਂਦਾ ਹੈ ਉਹ ਦੂਜੇ ਦੇ ਲਈ ਸਾਰੀ ਗੱਲ ਕਰਕੇ, ਦਿੱਲੀ ਸਰਕਾਰ ਹੋਈ ਸੀ, ਦਿੱਲੀ ਸਰਕਾਰ ਦੀ ਵੀ ਫ੍ਰੀ ਕਰ ਰਿਹਾ ਸੀ, ਦੂਆ ਆਦਮੀ ਜਿਹੜਾ ਹੈਗਾ ਉਹ ਇਹ ਕਹਿ ਰਹੇ ਸੀ ਕਿ ਅਸੀਂ ਧਰਮ ਦੇ ਨਾਮ ਤੇ ਐਂ ਕਰਤਾ। ਅੱਜ ਤੁਸੀਂ ਸਾਰੇ ਦੇਸ਼ ਨੂੰ ਟੋਟੇ ਅਗਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕਾਂਗਰਸ ਨੇ ਕੀਤੀ ਹੈ, ਕਾਂਗਰਸ ਨੇ ਕੀਤੀ ਹੈ, ਸਾਡੇ ਰਾਜ ਚ ਕੋਈ ਦੰਗਾ ਨਹੀਂ ਹੋਇਆ ਅਮਿਤ ਸ਼ਾਹ ਦੇ ਰਾਜ ਚ, ਪਰ ਇਹ ਗਲਤ ਬਿਆਨੀ ਕੀਤੀ ਸੀ ਇਹਨਾਂ ਨੇ, ਕੋਈ ਇੱਕ ਵੀ ਦੰਗਾ ਅਮਿਤ ਸ਼ਾਹ ਮੋਦੀ ਦੇ ਉੱਤੇ ਹੁੰਦਿਆਂ ਨਹੀਂ ਹੋਇਆ। ਤੁਸੀਂ ਅੱਜ ਆਪਣਾ ਗੰਦੀ ਰਾਜਨੀਤੀ ਕਰ ਰਹੇ ਹੋ। ਕੇਵਲ ਢਿੰਗਰਾ, ਮੈਂ ਸਵਾਲ ਜਿਹੜਾ ਕਰ ਰਹੇ ਸਵਾਲ ਤਾਂ ਸੁਣ ਲਿਆ ਕਰੋ, ਤੁਸੀਂ ਲੈਕਚਰ ਕਿਉਂ ਦੇਣ ਲੱਗ ਪੈਂਦੇ ਤੁਸੀਂ? ਮੈਂ ਰੋਕ ਰਿਹਾ ਸਰ, ਰੋਕ ਰਿਹਾ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਸਵਾਲ ਇਹਨਾਂ ਦੀ ਫੇਵਰ ਜਾਣ ਵਾਲਾ, ਪਰ ਇਹਨਾਂ ਨੂੰ ਨਹੀਂ ਸਮਝ ਆਉਂਦੀ ਵੀ ਇਹਨਾਂ ਨੇ ਬੋਲਣਾ ਨਾ ਸਿਰਫ। ਕੇਵਲ ਢਿੰਗਰਾ ਸਾਹਿਬ, ਮੇਰਾ ਸਵਾਲ ਇਹ ਹੈ, ਦਿੱਲੀ ਸਰਕਾਰ ਦੀ ਭੂਮਿਕਾ ਤੇ ਤੁਹਾਨੂੰ ਕੋਈ ਸ਼ੱਕ ਤਾਂ ਨਹੀਂ ਹੈਗਾ? ਮੈਂ ਅਰਵਿੰਦ ਕੇਜਰੀਵਾਲ ਸਰਕਾਰ ਦੀ ਗੱਲ ਕਰ ਰਿਹਾ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ, ਪਹਿਲੀ ਗੱਲ।
ਦੂਜੀ ਗੱਲ ਇਹ ਹੈ ਕਿ ਜਿੰਨੇ ਭਾਸ਼ਣ ਦਿੱਤੇ ਸਰ ਮੈਂ ਇੱਕ ਸਵਾਲ ਕਰ ਰਿਹਾ ਟਿੰਗਰਾ ਸਾਹਿਬ ਤੁਸੀਂ ਮੇਰੇ ਸਵਾਲ ਨੂੰ ਜਦ ਤੱਕ ਉਹਦੀ ਇੱਕ ਮਿੰਟ ਪਲੀਜ਼ ਇੱਦਾਂ ਨਾ ਕਰੋ ਨਾ ਟਿੰਗਰਾ ਸਾਹਿਬ ਮੈਂ ਤੁਹਾਨੂੰ ਸਵਾਲ ਕਰ ਰਿਹਾ ਜੇ ਕਪਿਲ ਮਿਸ਼ਰਾ ਤੇ ਤੁਹਾਨੂੰ ਸਵਾਲ ਹੈ ਪ੍ਰਵੇਸ਼ ਵਰਮਾ ਤੇ ਸਵਾਲ ਹੈ ਅਮਾਨਤੁੱਲਾ ਖਾਨ ਤੇ ਸਵਾਲ ਇੱਕ ਵਾਰ ਸਰ ਸੁਣ ਲਓ ਨਾ ਸਰ ਸੁਣ ਲਓ ਅਮਾਨਤੁੱਲਾ ਖਾਨ ਤੇ ਸਵਾਲ ਹੈ ਜਾਂ ਨਹੀਂ ਤਾਹਿਰ ਹੁਸੈਨ ਤੇ ਸਵਾਲ ਹੈ ਜਾਂ ਨਹੀਂ ਅਰਵਿੰਦ ਕੇਰੀ ਵਾਲੇ ਜੋ ਕਿਹਾ ਉਸ ਤੇ ਸਵਾਲ ਹੈ ਜਾਂ ਨਹੀਂ ਹੈ ਹੈ ਨਾ ਹੈ ਹਾਂ ਰਜੀਵ ਤਰਾ ਬੋਲ ਸਵਾਲ ਇਹ ਹੈ ਕਿ ਉਹਦੇ ਉੱਤੇ ਇਨਕੁਆਇਰੀ ਹੋਣੀ ਚਾਹੀਦੀ ਹੈ ਇਨਕੁਆਇਰੀ ਤੋਂ ਬਾਅਦ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਰਜੀਵ ਤਰਾ ਸਾਹਿਬ ਲੇਕਿਨ ਮੈਂ ਇੱਕ ਮਿੰਟ ਤੁਸੀਂ ਮੇਰੀ ਵੀ ਗੱਲ ਸੁਣ ਲਓ ਬੋਲੋ ਬੋਲੋ ਗੱਲ ਇਹ ਕਹਿਣਾ ਚਾਹੁੰਦਾ ਮੈਂ ਕਿ ਜੋ ਦੇਸ਼ ਦੇ ਵਿੱਚ ਅੱਜ 2002 ਤੋਂ ਦੋ ਆਦਮੀ ਜਿਹੜੇ ਉੱਥੇ ਪਹਿਲਾਂ ਪ੍ਰਧਾਨ ਚੀਫ ਮਿਨਿਸਟਰ ਸੀ ਔਰ ਫਿਰ ਉਸ ਤੋਂ ਬਾਅਦ ਹੋਮ ਮਿਨਿਸਟਰ 2002 ਤੋਂ ਬਾਅਦ ਇੱਕ ਵੀ ਦੰਗਾ ਨਹੀਂ ਹੋਇਆ ਕੋਈ ਦੰਗਾ ਨਹੀਂ ਹੋਇਆ ਉਸ ਤੋਂ ਬਾਅਦ ਸ਼ਾਂਤੀ ਰਹੀ ਆ ਬਿਲਕੁਲ ਪੂਰਾ ਸ਼ਾਂਤੀ ਰਹੀ ਆ ਇਹ ਕਾਂਗਰਸ ਦੇ ਪੇਟ 'ਚ ਦਰਦ ਹੀ ਇਸੇ ਗੱਲ ਦੀ ਹੋਈ ਹੈ ਕਿ ਕਿਉਂ ਇੰਨੇ ਵੱਡੇ ਮਸਲੇ ਹੋਏ ਨਹੀਂ ਹੋਇਆ ਵਾਜਪਾਈ ਦੀ ਜਿਸ ਟਾਈਮ ਸਰਕਾਰ ਸੀਗੀ ਵਾਜਪਾਈ ਪ੍ਰਧਾਨ ਮੰਤਰੀ ਸੀ ਉਹਨਾਂ ਨੇ ਉਸ ਮੁੱਖ ਮੰਤਰੀ ਨੂੰ ਆਹ ਗੱਲ ਕਹੀ ਸੀ ਰਾਜਧਰਮ ਨਵਾਬ ਰਾਜਧਰਮ ਨਵਾਇਆ ਫਿਰ ਉਹਨਾਂ ਨੇ ਅੱਜ ਉਹੀ ਉਹਨਾਂ ਨੇ ਜਵਾਬ ਦਿੱਤਾ ਸੀ ਕਿ ਉਹੀ ਕਰ ਰਿਹਾ ਸਾਹਿਬ ਠੀਕ ਹੈ ਠੀਕ ਸਰ ਰਾਜਧਰਮ ਕਿੱਥੇ ਬਿਲਕੁਲ ਨਵਾਇਆ ਸਰ ਠੀਕ ਹੈ ਬਿਲਕੁਲ ਨਵਾਇਆ ਕਿਹੜੇ ਸਰ ਰਾਜਧਰਮ ਤਾਂ ਖਤਮ ਹੋ ਗਿਆ ਇਹ ਸਿਸਟਮ ਸਮਝ ਨਹੀਂ ਆ ਰਿਹਾ ਤੁਸੀਂ ਅੱਗਾ ਲਵਾਓ ਠੀਕ ਹੈ ਸਰ ਤੁਸੀਂ ਅੱਗਾ ਲਵਾਓ ਤੁਸੀਂ ਕਾਂਗਰਸ ਵਾਲੇ ਅੱਗਾ ਲਵਾਓ ਬਾਹਰ ਗੱਲਾਂ ਜਦੋਂ ਕਰੋ ਸਹੀ ਪ੍ਰਧਾਨ ਮੰਤਰੀ ਜਿਹੜਾ ਹੁਣ ਮੌਜੂਦ ਹੈ ਕਿਹੜੇ ਸਰ ਮੈਂ ਵਾਰ ਵਾਰ ਅਪੀਲ ਕਰਨ ਦੇ ਬਾਵਜੂਦ ਇਹਨਾਂ ਪੈਨਲਿਸਟ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਤੁਹਾਨੂੰ ਕੁਝ ਸਮਝ ਨਹੀਂ ਆਊਗਾ ਜੇ ਇਦਾਂ ਹੀ ਗੱਲ ਕਰਨਗੇ ਪ੍ਰਸਮ ਅਜੀਤ ਸਿੰਘ ਕੁਝ ਪੈਨਲਿਸਟ ਨੂੰ ਇੱਕ ਜਿਹੜਾ ਹਾਂ ਕੁਝ ਪੈਨਲਿਸਟ ਸਰ ਠੀਕ ਹੈ ਗੱਲਾਂ ਨਿੱਕੇ ਨਿੱਕੇ ਹਾਂ ਪ੍ਰਸਮ ਅਜੀਤ ਸਿੰਘ ਮੈਨੂੰ ਇੱਕ ਚੀਜ਼ ਥੋੜਾ ਜਿਹਾ ਸਮਝਾ ਦਿਓ ਜਿਹੜਾ ਜੱਜ ਸਾਹਿਬ ਤੇ ਸਵਾਲ ਚੁੱਕੇ ਜਾ ਰਹੇ ਕਿ ਉਹਨਾਂ ਨੇ ਸਵਾਲ ਚੁੱਕੇ ਸੀ ਤੇ ਉਹਨਾਂ ਰਾਤ ਨੂੰ ਟ੍ਰਾਂਸਫਰ ਕਰਤਾ ਕੀ ਉਹਨਾਂ ਨੂੰ ਇਸ ਡਿਬੇਟ ਦਾ ਹਿੱਸਾ ਬਣਾਉਣਾ ਚਾਹੀਦਾ ਜੱਸੀ ਮੁਰਲੀਧਰ ਨੂੰ ਜਾਂ ਨਹੀਂ ਬਿਲਕੁਲ ਕਿਉਂ ਨਹੀਂ ਹੋਣਾ ਚਾਹੀਦਾ ਹੈ ਮਤਲਬ ਜਿਸ ਤਰ੍ਹਾਂ ਡਿਬੇਟ ਦਾ ਜੱਜ ਨਹੀਂ ਆਉਣਗੇ ਉਹ ਆਪ ਪਰ ਅਸੀਂ ਤੇ ਸਾਨੂੰ ਤੇ ਉਹਨਾਂ ਬਾਰੇ ਡਿਸਕਸ ਕਰਨਾ ਚਾਹੀਦਾ ਉਹਨਾਂ ਨੇ ਜਿਹੜਾ ਉੱਥੇ ਤੁਸ਼ਾਰ ਮਹਿਤਾ ਸੀਗਾ ਉਹਨੇ ਕਿਹਾ ਜੀ ਐਫ ਆਈ ਆਰ ਅਜੇ ਕਿਹੜੀ ਆਈ ਡੀ ਕੋਈ ਕਾਲੀ ਦੀ ਗੱਲ ਨਹੀਂ ਉਹਨੇ ਫਟਕਾਰ ਪਾਈ ਉਹਨੂੰ ਕੀ ਗੱਲਾਂ ਕਰਦੇ ਆ ਤੁਸੀਂ ਜੇ ਤੁਸੀਂ ਵੇਲੇ ਸਿਰ ਐਫ ਆਈ ਆਰ ਦਰਜ ਕੀਤੀਆਂ ਹੁੰਦੀਆਂ ਤੇ ਅੱਜ ਨੌਬਤ ਨਹੀਂ ਪਹੁੰਚਦੀ ਤੁਹਾਨੂੰ ਅਜੇ ਵੀ ਹੋਰ ਟਾਈਮ ਚਾਹੀਦਾ ਉੱਥੇ ਲਾਸ਼ਾਂ ਦੇ ਢੇਰ ਲੱਗਦੇ ਜਾ ਰਹੇ ਆ ਤੁਸੀਂ ਕਹਿੰਦੇ ਅਜੇ ਕੋਈ ਜ਼ਰੂਰੀ ਨਹੀਂ ਫਿਰ ਉਹਨਾਂ ਨੇ ਉਹਨਾਂ ਨੂੰ ਵੀਡੀਓ ਦਿਖਾਈਆਂ ਕਿ ਆ ਵਾਇਲੈਂਸ ਦੇਖੋ ਸ਼ਰਮਿੰਦੇ ਕਰਨ ਲਈ ਔਰ ਫਿਰ ਉਹਦੋਂ ਬਾਅਦ ਉਹਨਾਂ ਨੇ ਨਾਂ ਲੈ ਕੇ ਕਿਹਾ ਕਿ ਇਹ ਬੰਦੇ ਜਿਹੜੇ ਇਹਨਾਂ ਦੇ ਤੁਹਾਨੂੰ ਜਾ ਕੇ ਜਾਓ ਸੋਚੋ ਕਮਿਸ਼ਨਰ ਨਾਲ ਗੱਲ ਕਰੋ ਔਰ ਉੱਥੇ ਜਾ ਕੇ ਐਫ ਆਈ ਆਰ ਦਰਜ ਕਰੋ ਔਰ ਉਸ ਬੰਦੇ ਨਾਲ ਕੀ ਕੀਤਾ ਜਾਂਦਾ ਉਹਨੂੰ ਰੋਕਿਆ ਗਿਆ ਕਿ ਤੂੰ ਇਹ ਅਜੇ ਨਾ ਕਰ ਕੋਈ ਕਾਲੀ ਦੀ ਗੱਲ ਨਹੀਂ ਉਹ ਬੋਲ ਕੇ ਹਟਿਆ ਔਰ ਉਹਦੋਂ ਬਾਅਦ ਉਹਨੂੰ ਜਿਹੜਾ ਇੱਥੇ ਚੰਡੀਗੜ੍ਹ ਟ੍ਰਾਂਸਫਰ ਕਰ ਦਿੱਤਾ ਗਿਆ ਇਕੱਲੀ ਇਹ ਗੱਲ ਨਹੀਂ ਹੈ ਤੁਸੀਂ ਇਸ ਗੱਲ ਦੀ ਅਜੇ ਮੈਨੂੰ ਲੱਗਦਾ ਆਪਾਂ ਇੱਥੇ ਰੌਲੇ ਰੱਪੇ 'ਚ ਲੱਗੇ ਹਾਂ ਇਸ ਸਾਰੀ ਸਿਚੁਏਸ਼ਨ ਦੀ ਜਿਹੜੀ ਗਹਿਰਾਈ ਆ ਉਹਦੀ ਜਿਹੜੀ ਗ੍ਰੈਵਿਟੀ ਆ ਉਸਨੂੰ ਸੀਰੀਅਸਨੈਸ ਨੂੰ ਸਮਝ ਨਹੀਂ ਰਹੇ ਇਹ ਇਕੱਲੀਆਂ ਉਹ ਬੰਦਿਆਂ ਦੀਆਂ ਲਾਸ਼ਾਂ ਮਤ ਦੇਖੋ ਕਿ ਉਹ ਕਿੰਨੇ ਮਰ ਗਏ ਇਹ ਦੇਖੋ ਕਿ ਕਿੰਨੇ ਸਾਡੇ ਸਦੀਆਂ ਦੇ ਬਣੇ ਰਿਸ਼ਤੇ ਟੁੱਟ ਗਏ ਤਿੜਕ ਗਏ ਕਿੰਨੀ ਦੇਰ ਅਸੀਂ ਬੇਭਰੋਸਗੀ 'ਚ ਰਹਾਂਗੇ ਉਹਦੇ ਮੈਸੇਜ ਸਾਰੀ ਦੁਨੀਆਂ 'ਚ ਚਲੇ ਗਏ ਸਾਰੇ ਦੇਸ਼ ਅੰਦਰ ਇੱਕ ਨਵੀਂ ਕਿਸਮ ਦੀ ਰਾਜਨੀਤੀ ਦੀ ਫੁੱਟ ਪਾਊ ਔਰ ਲੜਾਉਣ ਵਾਲੀ ਦੀ ਸ਼ੁਰੂਆਤ ਹੋ ਗਈ ਬਹੁਤ ਸੀਰੀਅਸ ਗੱਲ ਹੈਗੀ ਦੂਜੀ ਗੱਲ ਮੈਂ ਕਹਿੰਦਾ ਜਿਹੜਾ ਗੁਜਰਾਤ ਮਾਡਲ ਦਾ ਕਿਹਾ ਜਾ ਰਿਹਾ ਕਿ ਉੱਥੇ ਬਿਲਕੁਲ ਸ਼ਾਂਤੀ ਹੈ ਕਿਉਂਕਿ ਉਦੋਂ ਬਾਅਦ ਕੁਛ ਨਹੀਂ ਹੋਇਆ ਉਹ ਸਾਰੇ ਬੰਦੇ ਡਿਟੈਂਸ਼ਨ ਕੈਂਪਾਂ ਦੇ ਵਿੱਚ ਆ ਮੈਂ ਅਹਿਮਦਾਬਾਦ 'ਚ ਦੇਖ ਕੇ ਆਇਆ ਗੈਟੋਆਈਜੇਸ਼ਨ ਕਰਤੀ ਸਾਰੇ ਮੁਸਲਮਾਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਕੇ ਕਿੰਨਾ ਝੂਠ ਬੋਲਦੇ ਹੋ ਮਨਜੀਤ ਸਿੰਘ ਇੰਨਾ ਝੂਠ ਨਾ ਬੋਲਿਆ ਕਰੋ ਤੁਸੀਂ ਤੁਸੀਂ ਸ਼ਹਿਰ 'ਚ ਟਿਕਟ ਲੈਣੀ ਹੋਵੇ ਤੇ ਉਸ ਪਾਸੇ ਨੂੰ ਜਾਣਾ ਹੋਵੇ ਕਹਿੰਦੇ ਆ ਕਿ ਬਾਰਡਰ ਤੋਂ ਬਾਹਰ ਜਾਣਾ ਉੱਥੇ ਬਾਰਡਰ ਬਣਾਤਾ ਕਿ ਬੰਦੇ ਇੱਧਰ ਨਹੀਂ ਆਉਣਗੇ ਤੇ ਉਹ ਇੱਧਰ ਨਹੀਂ ਜਾਣਗੇ ਇਹ ਹਾਲਤ ਉੱਥੇ ਬਣਾਈ ਕਿ ਸਾਰੇ ਦੇਸ਼ ਨੂੰ ਗੁਜਰਾਤ ਬਣਾਉਣਾ ਚਾਹੁੰਦੇ ਆ ਸਾਰੇ ਦੁਨੀਆ 'ਚ ਤੁਹਾਡਾ ਚੈਨਲ ਦੇਖਿਆ ਜਾਂਦਾ ਔਰ ਇਹ ਇੱਥੇ ਬੈਠ ਕੇ ਜਦੋਂ ਮਾਰਦੇ ਸਾਰੇ ਇਹਨਾਂ ਨੂੰ ਵੀ ਦੇਖ ਰਹੇ ਇਹਨਾਂ ਨੂੰ ਵੀ ਦੇਖ ਰਹੇ ਲੋਕ ਤੁਹਾਨੂੰ ਵੀ ਦੇਖ ਰਹੇ ਇਹਨਾਂ ਨੂੰ ਦੇਖ ਬਹੁਤ ਮਾੜੀ ਬਹੁਤ ਮਾੜਾ ਕੰਮ ਕਰ ਰਹੇ ਹੋ ਮਨਜੀਤ ਸਿੰਘ ਤੁਸੀਂ ਨਿੱਕੀ ਗੱਲ ਪੁਲਿਸ ਦਾ ਵੀ ਧਰੁਵੀਕਰਨ 'ਚ ਹਿੱਸਾ ਹੋ ਰਿਹਾ ਜਿਹਦੀ ਚਿੰਤਾ ਕੋਰਟ ਨੇ ਵੀ ਔਰ ਹੋਰ ਲੋਕ ਵੀ ਪ੍ਰਗਟ ਕਰ ਰਹੇ ਆ ਜਦੋਂ ਪੁਲਿਸ ਖੁਦ ਥੱਲੇ ਲਹੂ ਲਹਾਨ ਲੋਕਾਂ ਨੂੰ ਕਹੇ ਕਿ ਬੋਲੋ ਜਨ ਗਨ ਮਨ ਇਹਦਾ ਮਤਲਬ ਕੀ ਨਿਕਲਦਾ ਜਨ ਗਨ ਮਨ ਕਿਉਂ ਇੰਡੀਆ ਦਾ ਭਾਰਤ ਦਾ ਬੋਲਣਾ ਕਿਉਂ ਨਹੀਂ ਚਾਹੀਦਾ ਇਸ ਨੂੰ ਅੱਗਾ ਕਿਉਂ ਨਹੀਂ ਬੋਲਣਾ ਚਾਹੀਦਾ ਭਾਰਤ ਦੇ ਵੀਡੀਓ ਸਾਹਮਣੇ ਆਈਆਂ ਕੀ ਪੁਲਿਸ ਦਾ ਕੰਮ ਤੁਸੀਂ ਸਾਰਾ ਦਾ ਕੰਮ ਲੋਕਾਂ ਦੇ ਹੱਕਾਂ ਨੂੰ ਟੇਕਾ ਲੈ ਕੇ ਰੱਖਿਆ ਸੀ ਟੱਕੇ ਨਾ ਬੁਲਾਵਾਂਗੇ ਆਪਾਂ ਟੱਕੇ ਨਾ ਬੁਲਾਵਾਂਗੇ ਲੋਕਾਂ ਨੂੰ ਅੱਗਾ ਨਹੀਂ ਬੋਲਣਾ ਇਸ ਕਰਕੇ ਦੇਸ਼ ਦੀ ਬਹੁਤ ਹੀ ਖਤਰਨਾਕ ਵਾਲਿਆਂ ਦੇ ਨਾਲ ਖੜੇ ਹੋ ਇੱਕ ਮਿੰਟ ਪਲੀਜ਼ ਇੱਕ ਮਿੰਟ ਪ੍ਰੋਫੈਸਰ ਮਨਜੀਤ ਸਿੰਘ ਨੂੰ ਤੁਸੀਂ ਟੀਵੀ ਦੇ ਉੱਤੇ ਬਿਠਾ ਦਿੰਦੇ ਹੋ ਔਰ ਜੋ ਦਿਲ ਆਉਂਦਾ ਹੈ ਅੱਗੇ ਬੋਲ ਦਿੰਦੇ ਤੁਸੀਂ ਇਹਨਾਂ ਦੇ ਨਾ ਦੇਸ਼ ਧਰੋਹ ਦਾ ਪਰਚਾ ਦਰਜ ਨਹੀਂ ਹੋਣਾ ਚਾਹੀਦਾ ਕਰਵਾਓ ਜਿਹੜੇ ਇਹਨਾਂ ਦੇ ਹਾਲਾਤ ਨੇ ਕਰਵਾਓ ਔਰ ਇੰਨਾ ਮਾੜਾ ਬੋਲਦੇ ਨੇ ਸਰ ਪਰਚਾ ਦਾ ਸਰ ਇਹਨਾਂ ਦੇ ਪਰਚਾ ਦਾ ਮੈਨੂੰ ਦੱਸੋ ਜਨ ਗਨ ਮਨ ਕਿਉਂ ਹਿੰਦੁਸਤਾਨ ਦਾ ਬੰਦਾ ਨਹੀਂ ਬੋਲਦਾ
जस्टिस मुरलीधर का तबादला क्यों होया? नोटिफिकेशन की कॉपी मेरे को हैगी है, मैं इस नोटिफिकेशन से भी गल करनी है क्योंकि फैक्ट से गल होनी लाजमी है। एक होर नोटिफिकेशन भी मेरे को है, वह भी तुम दसूंगा कि नोटिफिकेशन। ब्रेक तो वापस आ रहे हैं, कोर्ट कि जिम्मेवार है। सवाल असी इको पुछे, सवाल असी यह पूछ रहे हैं, दिल्ली हिंसा वाली आग के अगे पिछे कि सियासी मकसद है? राजीव गुदारा साहब, एक मेरे को नोटिफिकेशन पिया क्लॉज 1 ऑफ आर्टिकल 222 ऑफ द कॉन्स्टिट्यूशन ऑफ इंडिया, जिंद मुताबक ये सब कुछ होया। ये नोटिफिकेशन का मतलब है कि है, मैंने एक चीज़ समझा दो। जो किसी जज का तबादला होंगे, ये नोटिफिकेशन जारी जो होंगे कोई डेट मैनशन होंगी है या नहीं, कदों तिकर तुम ट्रांसफर होना है या नहीं? जिमें पोलीटिकल एनालिस्ट मनजीत जी ने कहा, वो मैं सहमति प्रकट करता। मैं इस जो लाइन अंडरलाइन इस करके कर रहा कि इस देश के दे नफरत फैलाने वाली पोलीटिक्स ये भी तय कर की कोशिश कर रही है कि एंकर किसी वक्ता किसी पैनलिस्ट को किमें एड्रेस कर की लिखन। सब तो खतरनाक गल है। सब तो खतरनाक जो दौर है जिसे करके दिल्ली की घटनावां भी अंजाम हुई, ਇਹ ਜਿਹੜਾ ਡਿਕਟੇਟ ਕਰਨ ਦਾ, ਜਿਹੜਾ ਲੋਕਾਂ ਨੂੰ ਇਹ ਦੱਸਣ ਦਾ ਕਿ ਅਸੀਂ ਦੱਸਾਂਗੇ, ਸਰ ਮੁੱਦੇ ਤੇ ਆ ਜਾਓ, ਮੈਡਮ ਆ ਰਹੇ ਸਰ। ਹਾਂ, ਬਿਲਕੁਲ ਉਸੇ ਕੜੀ ਦੇ ਵਿੱਚ ਮੁਰਲੀਧਰ ਦਾ ਟ੍ਰਾਂਸਫਰ ਹੈ। ਮੁਰਲੀਧਰ ਉਹ ਜੱਜ ਨੇ ਜਿਨ੍ਹਾਂ ਨੇ ਭੀਮਾ ਕੋਰੇਗਾਓਂ ਕੇਸ ਦੇ ਵਿੱਚ ਗੌਤਮ ਨੋਲਖਾ ਨੂੰ ਜਦੋਂ ਪੁਲਿਸ ਨੇ ਅਚਾਨਕ ਜਾ ਕੇ ਗਲਤ ਤਰੀਕੇ ਨਾਲ ਅਰੈਸਟ ਕਰਕੇ ਟ੍ਰਾਂਜ਼ਿਟ ਰਿਮਾਂਡ ਲੈ ਲਿਆ, ਤੇ ਉਹਨੇ ਟ੍ਰਾਂਜ਼ਿਟ ਰਿਮਾਂਡ ਰੱਦ ਕਰ ਦਿੱਤਾ ਸੀ, ਉਹਨੇ ਸਟੇ ਕਰ ਦਿੱਤਾ ਸੀ। जस्टिस मुरलीधर दो होर जजां दी ट्रांसफर दी सुप्रीम कोर्ट कोलिजियम ने रिकमेंडेशन की। उस तो बाद जस्टिस मुरलीधर के पक्ष में दिल्ली हाई कोर्ट जिथे काम कर रहे थे उतों के वकीलों ने स्ट्राइक की कि इन्होंने इतने रखना चाहिए। फिर वह दो जजों की ट्रांसफर की केंद्र सरकार ने अनुमति दे के नोटिफिकेशन नहीं की, कल मुरलीधर की की, जदों कि लगातार ये होंगे रहा है कि जिन्हें जजों की रिकमेंडेशन इकट्ठा फैसला होंगे। एक होर फैक्ट तुम दस दें, मैं भारतीय जनता पार्टी याद रख लवे, जस्टिस अमित रावल चंडीगढ़ के जज से, उन्हों की ट्रांसफर केरल तो हुई, उन्हों की नोटिफिकेशन जारी हुई, डेट लिखी गई कि अज तो 15 दिन बाद, करीब 13 तारीख से उस दिन की, उस तारीख तक उत्थे जाके ज्वाइन करेंगे। तो जस्टिस अमित रावल ने इस दौरान, क्योंकि उन्होंने डेट ज्वाइनिंग दे डेट दी सी, उस तो पहला जाना सी उन्होंने, उदों तक जाना सी, इस करके जस्टिस रणजीत सिंह ने जिहड़ी एक डिफेमेशन कंप्लेंट फाइल की सी हाई कोर्ट के मजीठिया के खिलाफ, तो सुखबीर बादल के खिलाफ, वह फैसला भी किया करीब 10 दिन के विचों वक्फा से कम करते रहे। इतने मुरलीधर के केस के एक महत्वपूर्ण गल तुसीं वेखो, कल तुषार मेहता ने लगातार कोशिश की, तारीख दो तारीख दो तारीख दो, तो रात को ऑर्डर करता ताकि डेट नहीं पाई कि दो दिन जाएंगे कि चार दिन जाएंगे, ताकि इस केस की सुनवाई ना कर सकन। इन्ना ज्यादा इस देश के इंस्टीट्यूशन इस देश की डेमोक्रेसी खत्म करने का, हम चार हफ्ते तरीक पातियों का मतलब की है किड़े केस इस भड़काऊ भाषण के मामले सर, यही तो भारतीय जनता पार्टी ने ठीक उस तरह से उस तो भी ज्यादा जे बीजेपी इन्ना काम खराब कर रही, तुम इस पार्टी तो देवता पार्टी मानते हो, आम आदमी पार्टी सियासत बदलन आई है पार्टी, इन्हों की सरकार है फिर सर। मैं तुम्हें पहला कह चुका कि आम आदमी पार्टी ने अज मुरलीधर की ट्रांसफर जिस तरह हुई वो खिलाफ की किया। मैं एक होर तुम्हें फैक्ट याद दिलाना चाहना, तुम्हें याद होएगा, देश दे दिल्ली सेना बुलाई जाए, करफ्यू लाई जाए, चिट्ठी लिखांगे, ट्वीट आया है ना, पुलिस ठीक पूरी लाई जाए, यदि गल करांगे, शांति की गल करांगे, एल जी
एक छोटी जी गल नहीं मन रहे सी अरविंद केजरीवाल 9 दिन सोफे दे तरने दे रहे हुण क्यों नहीं सीगे पर मैं फिर ये कहना चाहना जिथे अरविंद केजरीवाल चुप्पी धार करके इस तरह की गल कर रहे ने देश के सारे सिस्टम बिगाड़ रहे ने भारतीय जनता पार्टी देश की हर इंस्टीट्यूशन डेमोक्रेसी तहस नहस कर रही है जेडे बंदे बोलते ने उन्होंने किसी नक्सली दसया जाता है किसी ने कुछ दसया जाता है किसी ने कुछ दसया जाता है पर देश की मिट्टी यह आवाज ला के कहती है इस देश की मिट्टी की सौगंध कहती है कि असी बोलेंगे असी सच बोलेंगे ਤੁਹਾਡੇ ਇਸ ਨਫ਼ਰਤ ਤੇ ਹਿੰਸਕ ਤਰੀਕੇ ਦੇ ਕਾਬੂ ਦੇ ਵਿੱਚ ਆ ਕੇ ਚੁੱਪ ਨਹੀਂ ਰਵਾਂਗੇ ਅਸੀਂ ਗਲੇ ਕਟਵਾਵਾਂਗੇ ਪਰ ਬੋਲਾਂਗੇ ਇਹ ਦੇਸ਼ ਦੀ ਇਹ ਸ਼ਾਨ ਹੈ ਇਸ ਦੇਸ਼ ਦੇ ਗਾਂਧੀ ਨੇ ਸਿਖਾਇਆ ਭਗਤ ਸਿੰਘ ਨੇ ਦਿਖਾਇਆ ਸਿਖਾਇਆ ਇਹ ਸਾਵਰਕਰ ਵਾਲੇ ਜਿਹੜੇ ਮਾਫ਼ੀ ਮੰਗਣ ਵਾਲੇ ਨੇ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਨਹੀਂ ਹੋਣ ਦੇਗਾ ਇਹ ਦੇਸ਼ ਇਸ ਦੇਸ਼ ਦੀ ਸਾਂਝੀ ਵਿਰਾਸਤ ਸਾਂਝੀ ਨਾਗਰਿਕਤਾ ਇਸ ਦੇਸ਼ ਦਾ ਸੰਵਿਧਾਨ ਤੁਹਾਡਾ ਸ਼ੁਰੂ ਤੋਂ ਇਹੋ ਏਜੰਡਾ ਰਿਹਾ ਕਿ ਦੇਸ਼ ਤਰੱਕੀ ਕਰਨ ਲੱਗੇ ਤੇ ਇਹੋ ਜਿਹੀਆਂ ਹਰਕਤਾਂ ਕਰਾਓ ਜਿਹੜੇ ਤੁਹਾਡਾ ਏਜੰਡੇ ਰਹੇ ਇੱਕ ਫੈਕਟ ਦੱਸ ਦਿਆਂ ਕਾਂਗਰਸ ਇਸ ਵਕਤ ਉਸ ਸਥਿਤੀ ਵਿੱਚ ਖੜੀ ਹੈ ਕਿ ਕਾਂਗਰਸ ਜਿਹੜੀਆਂ ਲਾਈਨ ਪਹਿਲਾਂ ਡਰਾਅ ਕਰਦੀ ਰਹੀ ਹੈ ਉਸ ਲਾਈਨ ਤੋਂ ਅੱਗੇ ਹੁਣ ਕਾਂਗਰਸ ਕੁਝ ਇਸ ਦੇਸ਼ ਦੇ ਵਿੱਚ ਲਾਈਨ ਡਰਾਅ ਕਰ ਸਕਦੀ ਹੈ ਪਰ ਕਾਂਗਰਸ ਆਪਦੇ ਆਪ ਨੂੰ ਉਸ ਲੈਵਲ 'ਤੇ ਨਹੀਂ ਲਿਜਾ ਪਾ ਰਹੀ ਆਮ ਆਦਮੀ ਪਾਰਟੀ ਨੂੰ ਤੁਸੀਂ ਸਪੋਰਟ ਕਰਦੇ ਰਹੇ ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਖਿਲਾਫ਼ ਇੱਕ ਸ਼ਬਦ ਬੋਲਣ ਨੂੰ ਤਿਆਰ ਨਹੀਂ ਤੁਹਾਡੀ ਕਿਹੜੀ ਸਿਆਸੀ ਮਫਾਦ ਹੈ ਤੁਸੀਂ ਕਿਉਂ ਨਹੀਂ ਬੋਲਣਾ ਚਾਹ ਰਹੇ ਜਿਹੜੇ ਲੋਕ ਨਹੀਂ ਇਸ ਦੇਸ਼ ਨੂੰ ਕੰਟਰੋਲ ਕਰਨ ਦੀ ਸਥਿਤੀ ਵਿੱਚ ਹੈਗੇ ਉਹਨਾਂ ਦੇ ਖਿਲਾਫ਼ ਕਿਉਂ ਨਹੀਂ ਬੋਲਣਾ ਚਾਹ ਰਹੇ ਤੁਸੀਂ 70 ਸਾਲ ਦੇ ਵਿੱਚ ਕਾਂਗਰਸ ਨੇ ਦੇਸ਼ ਨੂੰ ਜ਼ੀਰੋ ਤੋਂ ਹੀਰੋ ਬਣਾਇਆ ਇਹਦੇ ਵਿੱਚ ਆਮ ਆਦਮੀ ਪਾਰਟੀ ਆਈ ਕਿੱਥੋਂ ਆਮ ਆਦਮੀ ਪਾਰਟੀ ਤਾਂ ਨਵੀਂ ਨਵੀਂ ਜੰਮੀ ਔਰ ਬੀਜੇਪੀ ਦੇ ਨਾਲ ਜੰਮੀ ਇਹਦੇ ਵਿੱਚ ਸਾਡਾ ਕੀ ਲੈਣਾ ਦੇਣਾ ਉਹੀ ਪਾਰਟੀ ਹੈ ਆਮ ਆਦਮੀ ਪਾਰਟੀ ਜਿਹੜੀ ਅੰਨਾ ਹਜ਼ਾਰੇ ਦੇ ਨਾਲ ਉਸ ਟਾਈਮ ਤੇ ਮੁਹਿੰਮ ਦੇ ਵਿੱਚ ਕਾਂਗਰਸ ਦੇ ਖਿਲਾਫ਼ ਖੜੀ ਸੀ ਅਸੀਂ ਤਾਂ ਉਹਨਾਂ ਦੇ ਖਿਲਾਫ਼ ਖੜੇ ਹਾਂ ਤੁਸੀਂ ਕਿੱਦਾਂ ਕਹਿੰਦੇ ਹੋ ਕਿ ਅਸੀਂ ਉਹਨਾਂ ਦੇ ਨਾਲ ਹਾਂ ਮੈਂ ਤਾਂ ਸਮਝ ਨਹੀਂ ਪਾ ਰਿਹਾ ਲੇਕਿਨ ਗੱਲ ਸੁਣੋ ਸਿੱਧੀ ਗੱਲ ਇਹ ਹੈ 70 ਸਾਲ ਦੇ ਵਿੱਚ ਜੋ ਕਾਂਗਰਸ ਨੇ ਦੇਸ਼ ਨੂੰ ਜ਼ੀਰੋ ਤੋਂ ਹੀਰੋ ਬਣਾਇਆ ਉਸ ਉਹਦੇ ਵਿੱਚ ਹੁਣ ਬੀਜੇਪੀ ਜਿਹੜੀ ਹੈ ਇਹ ਬੀਜੇਪੀ ਅਟਲ ਬਿਹਾਰੀ ਦਾ ਰਾਜ ਵਿੱਚੋਂ ਮਾਈਨਸ ਕਰ ਦਿਓ ਆਹ ਜਿਹੜੇ ਹੁਣ ਦੋ ਬੰਦਿਆਂ ਦਾ ਰਾਜ ਹੈ ਗੁਜਰਾਤ ਦੇ ਵਿੱਚ ਉਦਾਂ ਹੀ ਸੀ ਹੁਣ ਦੇਸ਼ ਦੇ ਵਿੱਚ ਵੀ ਉਦਾਂ ਹੀ ਹੈ ਸਾਰੇ ਦੇਸ਼ ਦਾ ਤਹਿਸ ਨਹਿਸ ਕਰਨ ਵਾਲੀ ਅਗਰ ਪਾਰਟੀ ਹੈਗੀ ਹੈ ਤਾਂ ਬੀਜੇਪੀ ਹੈਗੀ ਹੈ ਜਿਹੜੀ ਬੀਜੇਪੀ ਇਸ ਟਾਈਮ ਮੋਦੀ ਔਰ ਅਮਿਤ ਸ਼ਾਹ ਦੇ ਨਾਮ ਨਾਲ ਜਾਣੀ ਜਾਂਦੀ ਹੈ ਔਰ ਉਹ ਪਾਰਟੀ ਬੀਜੇਪੀ ਦਾ ਨਾਮ ਕਿਤੇ ਨਹੀਂ ਹੈ ਦੋ ਆਦਮੀਆਂ ਦਾ ਨਾਮ ਹੈ ਜਿੱਥੇ ਜਾਂਦੇ ਨੇ ਆਪਣੀ ਆਪਣਾ ਝੰਡਾ ਕੱਢਦੇ ਨੇ ਬੀਜੇਪੀ ਦੇ ਪ੍ਰਵਕਤਾ ਸਰਵਕਤਾ ਤਾਂ ਸਾਰੇ ਐਵੇਂ ਹੀ ਨੇ ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ ਸਿਰਫ ਜਿਹੜੇ ਦੋ ਆਦਮੀ ਨੇ ਪੂਰੇ ਦੇਸ਼ ਦੇ ਵਿੱਚ ਲੋਕਾਂ ਦਾ ਵਿਚਾਰ ਰੱਖਿਆ ਸਾਰੇ ਤੁਹਾਡੇ ਬਾਰੇ ਕਹਿੰਦੇ ਨੇ ਹਰ ਧਰਮ ਦੇ ਨਾਲ ਹਰ ਜਾਤੀ ਦੇ ਨਾਲ ਕੁਝ ਬਾਕੀ ਹਰ ਆਦਮੀ ਨੂੰ ਆਪਸ ਦੇ ਵੀ ਲੜਾ ਰੱਖਿਆ ਇਸ ਪਾਰਟੀ ਨੇ ਔਰ ਸਾਰੇ ਦੇਸ਼ ਦਾ ਜੋ ਅੱਜ ਆਧਾਰ ਹੈ ਖਤਮ ਕਰਤਾ ਸਾਰੇ ਦੇਸ਼ ਦਾ ਆਧਾਰ ਖਤਮ ਕਰਤਾ ਸਾਰੇ ਦੇਸ਼ ਦਾ ਅਰਥ ਵਿਵਸਥਾ ਖਤਮ ਕਰਤੀ ਸਾਰੇ ਦੇਸ਼ ਦੇ ਵਿੱਚ ਆਪਸ ਦੇ ਵਿੱਚ ਭਾਈਚਾਰੇ ਦਾ ਖਤਮ ਕਰਤਾ ਸਾਰਾ ਕੁਝ ਲੜਾ ਤਾ ਆਪਸ ਹਲਾ ਵੀ ਲੱਗੇ ਹੋਏ ਇਹੀ ਕੰਮ ਕਰਨ ਹੋ ਗਈ ਗੱਲ ਤੁਹਾਡੀ ਹੋ ਗਈ ਗੱਲ ਬੋਲਣਾ ਗੁਰਪਿੰਡੇ ਲੋ ਇਹ ਜਿਹੜਾ ਹੁਣੇ ਢਿੰਗਰਾ ਸਾਹਿਬ ਐਡਾ ਲੰਬਾ ਚੌੜਾ ਬਿਆਨ ਦੇ ਕੇ ਆਏ ਨੇ ਇਹ ਗੱਲ ਕੌਣ ਕਰ ਰਿਹਾ ਕਾਂਗਰਸ ਬਿਲਕੁਲ ਕਿ ਇੱਕ ਸੋਨੀਆ ਗਾਂਧੀ ਪਰਿਵਾਰ ਦੇ ਬਾਹਰ ਨਹੀਂ ਨਿਕਲ ਸਕਦੀ ਕਮਾਲ ਹੈ ਸਾਰਾ ਡਿਕਟੇਟਰ ਫਿਰ ਉਹੀ ਸੋਨੀਆ ਗਾਂਧੀ ਪਰਿਵਾਰ ਤੇ ਹੁਣ ਕਿਉਂ ਕਾਂਗਰਸ ਪਰਿਵਾਰ ਕਿਉਂ ਮਿਰਚਾਂ ਲੜੀਆਂ ਨੇ ਕਾਂਗਰਸ ਕਿਉਂ ਮਿਰਚਾਂ ਲੜੀਆਂ ਨੇ 70 ਸਾਲ ਉਹ ਵੀ ਬੀਜੇਪੀ ਪਰਿਵਾਰ ਹੈ ਕਦੀ ਦੰਗੇ ਨਹੀਂ ਹੋਏ ਇਹ ਗਲਤ ਇਹ ਦੰਗੇ ਕਰਨ 1984 ਕਿੰਨੇ ਕਰਾਇਆ ਸੀ ਇਹ ਤੁਸੀਂ ਕਰਾਇਆ ਸੀ 1984 ਕਿੰਨੇ ਕਰਾਇਆ ਸੀ ਸਭ ਦੰਗੇ ਤੁਸੀਂ ਕਰਾਏ ਨੇ ਸਾਰੀ ਦੁਨੀਆ ਨੂੰ ਪਤਾ ਕੌਣ ਕੀਤਾ ਸਭ ਦੰਗੇ ਤੁਸੀਂ ਕਰਾਏ ਨੇ ਆ ਹੁਣ ਵੀ ਉਹੀ ਗੱਲ ਕਰ ਰਹੇ ਬੋਲੇ ਯਾਰ ਰਹਿਣ ਦਿਓ ਕਿਉਂ ਝੂਠ ਦੇ ਪੱਟ ਬਣੀ ਜਾਂਦੇ ਪਹਿਲੀ ਗੱਲ ਤੁਹਾਡੇ ਰਾਜ ਸਾਹਿਬ ਤੁਹਾਡਾ ਜੈਨੋਸਾਈਡ ਹੋਇਆ ਹੁਣ ਸਭ ਤੋਂ ਵੱਡਾ ਇਹਨਾਂ ਨੇ ਸਭ ਕੁਝ ਕਰਾਇਆ ਸਭ ਤੋਂ ਵੱਡਾ ਕਲੀਅਰ ਹੈ ਸਰ ਕੋਰਟ ਟਿੱਪਣੀ 2012 ਦੇ ਵਿੱਚ ਸਰ ਕੋਰਟ ਟਿੱਪਣੀ ਕਰ ਰਿਹਾ ਹੈ ਦੇ ਵਿੱਚ ਦੰਗੇ ਹੋਏ ਉਹ ਸਾਰੇ ਇਹਨਾਂ ਨੇ ਕਰਾਏ ਗੁਰਬੀਰ ਸਿੰਘ ਦਾ ਨਾਮ ਤੇ ਇਹਨਾਂ ਨੇ ਵੰਡਿਆ ਅੱਜ ਦੇਸ਼ ਨੂੰ ਉਦਾਂ ਹੀ ਵੰਡ ਰਹੇ ਸਾਹਿਬ ਤੁਸੀਂ ਆਓ ਕਿਉਂ ਨਹੀਂ ਕਹਿਣ ਲਈ ਸਾਡੇ ਪਿੱਛੇ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਨ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਿਰਫ ਕਹਿਣ ਵਾਸਤੇ ਸੀ ਪਿੱਛੋਂ ਡਿਕਟੇਟ ਕੌਣ ਕਰਦਾ ਸੀ ਸੋਨੀਆ ਗਾਂਧੀ ਸਭ ਨੂੰ ਪਤਾ ਹੈ ਪਰਿਵਾਰ ਹੈ ਤੁਸੀਂ ਇੱਕ ਮਿੰਟ ਟਿੰਗਰਾ ਸਾਹਿਬ ਸਾਡੇ ਕੌਣ ਟਿੰਗਰਾ ਸਾਹਿਬ ਨੂੰ ਪੁੱਛੋ ਜਿਹੜੇ ਰਾਤ ਨੂੰ ਇੱਕ ਮਿੰਟ ਟਿੰਗਰਾ ਸਾਹਿਬ ਟਿੰਗਰਾ ਸਾਹਿਬ ਟਿੰਗਰਾ ਸਾਹਿਬ ਦੱਸੋ ਜੱਜਾਂ ਨੂੰ ਬਦਲਣ ਦਾ ਫੈਸਲਾ ਕੌਣ ਕਰ ਰਿਹਾ ਗੁਰਪ੍ਰੀਤ ਲੰਮਣੀ ਇੱਕ ਸਵਾਲ ਦਾ ਜਵਾਬ ਦੇ ਦਿਓ ਇੱਕ ਮਿੰਟ ਗੁਰਪ੍ਰੀਤ ਗੁਰਪ੍ਰੀਤ ਸੀਬੀਆਈ ਦੇ ਚੀਫ ਪ੍ਰੀਸ ਟਿੰਗਰਾ ਸਾਹਿਬ ਪ੍ਰੀਸ ਗੁਰਪ੍ਰੀਤ ਲੰਮਣੀ ਇੱਕ ਸਵਾਲ ਦਾ ਜਵਾਬ ਦੇ ਦਿਓ ਅਮਿਤ ਸ਼ਾਹ ਜਿਵੇਂ ਵੋਟਾਂ ਮੰਗਣ ਗਏ ਸੀ ਘਰ ਘਰ ਉਵੇਂ
दिल्ली दे शांति दे लिए घर घर जा सकते हैं? बिल्कुल जा सकते हैं। अमित शाह ने पूरी पहले दिन ही मीटिंग बुलाई, बुला के ओदे विच केजरीवाल करंट लाने वाले आदमी कितों जाएंगे? मैं टिकरा साहब प्लीज प्लीज ये भी विच बोलते हैं साहब प्लीज मेनू भी नहीं कह रहा साहब प्लीज तुम डेकोरम के कल्ले मेरे लिए बनाया वा तुम्हारे लिए इना लिए भी होना चाहिए ना तुम्हारे लिए तो इन्होंने तो करंट लाना सारे शाहीन बाग च टिकरा साहब तुम्हारे नहीं बोल रहे इना लिए वखरा डेकोरम है इना लिए वखरा आज मैं निशान देता हूं नहीं नहीं डेमोक्रेसी इना नु रोको जब मेरे विच बोल देने अच्छा ठीक है बोल रहे हो अमित शाह गृह मंत्री ने उस टाइम मीटिंग बुलाई है जिदे विच अरविंद केजरीवाल मतलब दिल्ली दे जिन्ने ओ सीगे स्टॉप ऑफिशियल सीगे अजीत डोभाल दी ड्यूटी अजीत डोभाल नू जिहड़े एनएसए ने ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਕਿ ਤੁਸੀਂ ਸਾਰੇ ਇਸ ਨੂੰ ਕੰਟਰੋਲ ਕਰਨਾ ਔਰ ਉਹਨਾਂ ਨੇ ਪ੍ਰੋਪਰ ਉਹਨੂੰ 2 ਦਿਨ ਦੇ ਵਿੱਚ ਸਾਰੀ ਚੀਜ਼ ਦੇ ਉੱਤੇ ਕਾਬੂ ਪਾ ਕੇ ਕੱਲ ਦੇ ਅਜੀਤ ਡਬਵਾਲ ਆਪ ਘਰ ਘਰ ਜਾ ਰਹੇ ਨੇ ਉੱਥੇ ਲੱਗਲੀਆਂ ਦੇ ਵਿੱਚ ਜਿੱਥੇ ਜਿੱਥੇ ਦੰਗਾ ਹੋਇਆ ਉੱਥੇ ਜਾ ਕੇ ਉਹਨਾਂ ਨੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਸਾਰਾ ਕੁਝ 38 ਆਦਮੀਆਂ ਦੇ ਮਨ ਕੀ ਲਗਾਇਆ ਨੈਸ਼ਨਲ ਜਿਹੜਾ ਸਿਕਿਉਰਿਟੀ ਦਾ ਐਡਵਾਈਜ਼ਰ ਹੈ ਤੁਹਾਡਾ ਅਰੇ ਸਾਰ 38 ਆਦਮੀਆਂ ਦੇ ਮਨ ਕੀ ਲਾਇਆ ਦੱਸੋ ਟਿਕਰਾ ਸਾਹਿਬ ਕਿਉਂ ਇਹਨਾਂ ਗੁੱਸਾ ਕਰੀ ਜਾਂਦੇ ਯਾਰ ਕੋਈ ਗੱਲ 38 ਆਦਮੀ ਮਾਰ ਗਏ ਤੁਹਾਡਾ ਸਵਾਲ ਮੈਂ ਦੇਖਿਆ ਤੁਹਾਡਾ ਸਵਾਲ ਵਾਜਾ ਇਹੀ ਕੰਮ ਕਰੀ ਜਾਂਦੇ ਨੇ ਉਹਨਾਂ ਨੂੰ ਮਰਮ ਕੀ ਲਾਇਆ ਕੀ ਦਿੱਤਾ ਉਹਨਾਂ ਨੂੰ ਤੁਹਾਡਾ ਸਵਾਲ ਲੈ ਲਿਆ ਨਾ ਲੈ ਲਿਆ ਸਵਾਲ ਤੁਹਾਡਾ ਸਵਾਲ ਸਵਾਲ ਜੋ ਗਵਰਨਮੈਂਟ ਨੂੰ ਕੰਮ ਕਰਨਾ ਚਾਹੀਦਾ ਸੀ ਗਵਰਨਮੈਂਟ ਉਹਦੇ ਤਰੀਕੇ ਕਰ ਰਹੀ ਹੈ ਚਲੋ ਸਾਹਿਬ ਜਿਨ੍ਹਾਂ ਲੋਕਾਂ ਦੇ ਘਰੇ ਮੌਤਾਂ ਹੋਈਆਂ ਜਿਹੜੇ ਲੋਕ ਇੱਕ ਮਿੰਟ ਜਿਹੜੇ ਲੋਕ ਅਫੈਕਟਡ ਆ ਮਾੜਾ ਤਾਂ ਹੋਇਆ ਉਹ ਚ ਹਿੰਦੂ ਭਾਈਚਾਰੇ ਦੇ ਲੋਕ ਹੀ ਮਰੇ ਬਿਲਕੁਲ ਹੈਗੇ ਤੁਸੀਂ ਹਿੰਦੂ ਸਾਰੇ ਕਿਤੇ ਕਰਦੇ ਰਹਿੰਦੇ ਉਹਨਾਂ ਦੇ ਘਰੇ ਜਾਇਓ ਨਹੀਂ ਕਿਉਂ ਨਹੀਂ ਜਾਂਦੇ ਜਾ ਰਹੇ ਨੇ ਸਾਡੇ ਲੀਡਰ ਜਾ ਰਹੇ ਸਾਰਿਆਂ ਦੇ ਘਰੇ ਜਾ ਰਹੇ ਨੇ ਜਿਹੜੇ ਚਾਹੇ ਉਹ ਹਿੰਦੂ ਹੈ ਝੂਠ ਨਾ ਬੋਲੋ ਅਮਰਪਾਲ ਸਿੰਘ ਤੁਸੀਂ ਕਿਹਨਾਂ ਦੇ ਘਰੇ ਗਏ ਅਮਰਪਾਲ ਤੁਸੀਂ ਕਿਹਨਾਂ ਦੇ ਘਰੇ ਗਏ ਅਸੀਂ ਜਿਹੜੇ ਮੁੱਖ ਮੰਤਰੀ ਕਿਸੇ ਕਿਹਨਾਂ ਦੇ ਘਰੇ ਮੈਂ ਸੁਣ ਦੱਸ ਗੱਲਾਂ ਮਰੀਆਂ ਨੇ ਐਵੇਂ ਜਿਨ੍ਹਾਂ ਦੇ ਘਰੇ ਜਿਹੜਾ ਪਹਿਲਾਂ ਆਈਬੀ ਦਾ ਆਫੀਸਰ ਮਰਿਆ ਨੇ ਉਹਨੂੰ 1 ਕਰੋੜ ਰੁਪਇਆ ਦਿੱਤਾ ਸਾਰਿਆਂ ਨੂੰ 10-10 ਲੱਖ ਰੁਪਇਆ ਦਿੱਤਾ 2-2 ਲੱਖ ਰੁਪਇਆ ਜਿਹੜੀ ਮਾਮੂਲੀ ਸੱਤਾ ਮਤੀ ਉਹਨਾਂ ਨੇ ਟੈਕਸ ਗ੍ਰੇਸ਼ੀਆ ਤੁਹਾਡੇ ਹੋਮ ਮਿਨਿਸਟਰ ਤੁਸੀਂ ਉੱਥੇ ਬੈਠੇ ਹੋ ਤੁਸੀਂ ਵੋਟਾਂ ਮੰਗਣ ਜਾ ਸਕਦੇ ਹੋ ਡੋਰ ਟੂ ਡੋਰ ਵੋਟਾਂ ਮੰਗਣ ਜਾ ਸਕਦੇ ਹੋ ਵੋਟਾਂ ਮੰਗਣ ਡੋਰ ਟੂ ਡੋਰ ਜਾ ਸਕਦੇ ਹੋ ਬੰਦਿਆਂ ਦੇ ਘਰੇ ਜਾ ਸਕਦੇ ਇਹ ਕੋਈ ਤਰੀਕਾ ਯਾਰ ਮੇਰੇ ਆਪਣੇ ਮੇਰੀ ਗੱਲ ਦੇ ਵਿੱਚ ਤੁਸੀਂ ਬੋਲੋਗੇ ਤੁਸੀਂ ਇਹ ਟੋਕਣਗੇ ਦੂਜੀ ਗੱਲ ਮੇਰੀ ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਐਸਿਡ ਸੁੱਟਣਾ ਕਿੱਡਾ ਵੱਡਾ ਘਨੋਨਾ ਕੰਮ ਹੈ ਐਸਿਡ ਪੁਲਿਸ ਵਾਲੇ ਦੇ ਉੱਤੇ ਐਸਿਡ ਸੁੱਟਿਆ ਗਿਆ ਔਰ ਐਸਿਡ ਜਿਹੜਾ ਜ਼ਬਾਨ ਦਾ ਐਸਿਡ ਸੁੱਟਿਆ ਬੰਦਾ ਫੜਿਆ ਜ਼ਬਾਨ ਵਾਲਾ ਐਸਿਡ ਜਿਹਨੇ ਫੜਿਆ ਉਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਪੁਲਿਸ ਤੁਹਾਡੀ ਹੈ ਕਿਉਂ ਨਹੀਂ ਕਾਰਵਾਈ ਕੀਤੀ ਜਿਹੜੇ ਮਾਰੇ ਜਾਂਦੇ ਹੋ ਕਾਰਵਾਈ ਵੀ ਹੋ ਜਾਏਗੀ ਹਲੇ ਦੰਗਾ ਰੁਕਣ ਵਾਲੇ ਪਾਸੇ ਧਿਆਨ ਸੀਗਾ ਦੰਗੇ ਰੁਕ ਗਏ ਨੇ ਹੁਣ ਇੱਕ ਇੱਕ ਕਰਕੇ ਕਾਰਵਾਈ ਵੀ ਸਭ ਤੇ ਹੋਏਗੀ ਸਾਰਿਆਂ ਦੀ ਅਰੈਸਟ ਵੀ ਹੋਏਗੀ ਜੰਗਾ ਨਾ ਕਰੋ ਧੰਨਿਆ ਦੇ ਸਾਰਿਆਂ ਦੇ ਬੜੇ ਕੱਟੇ ਪਰਮੇਸ਼ਰਾਂ ਦੇ ਜਿਹੜੇ ਗੰਦ ਪਾਏ ਨੇ ਪਰਮੇਸ਼ਰਾਂ ਦੇ ਹੋਏ ਗੁਰਪ੍ਰੀਤ ਲੋ ਅਮਰਪਾਲ ਪਰਮੇਸ਼ਰਾਂ ਦੇ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਧ ਨਿਕਲੇ ਪਰਮੇਸ਼ਰਾਂ ਦੇ ਹੋਣਗੇ ਵਟਿੰਗਰਾ ਗੁਰਪ੍ਰੀਤ ਪਰਮੇਸ਼ਰਾਂ ਦੇ ਹੋਊ ਤਾਂ ਸਮਝੀ ਸੇ ਕਲੋਜ਼ਿੰਗ ਮੈਂ ਕਲੋਜ਼ਿੰਗ ਮੈਂ ਬਸ ਮੈਂ ਤੇ ਇਹੀ ਮੈਂ ਇੱਕ ਸਵਾਲ ਸਿੰਪਲ ਜਿਹਾ ਕੀਤਾ ਹੋਊਗੀ ਕਪਲ ਤੇ ਹੋਊਗੀ ਨਾ ਇਹ ਵਾਰ ਪਲੀਜ਼ ਸਵਾਲ ਸਿੰਪਲ ਜਿਹਾ ਕੀਤਾ ਸੀਗਾ ਇਸ ਹਿੰਸਾ ਦੇ ਅੱਗੇ ਪਿੱਛੇ ਮਕਸਦ ਕੀ ਹੈਗਾ ਮੈਨੂੰ ਸਮਝਾ ਦਿਓ ਅੱਗੇ ਕੀ ਹੈ ਤੇ ਪਿੱਛੇ ਕੀ ਸੀ ਨਹੀਂ ਬਿਲਕੁਲ ਮੈਂ ਇੱਕੋ ਸ਼ਬਦ ਵਿੱਚ ਕਹਿੰਦਾ ਵੋਟਾਂ ਹਾਂ ਤਿੰਨ ਮੁੱਖ ਅੱਗੇ ਵੀ ਵੋਟਾਂ ਅੱਗੇ ਵੀ ਵੋਟਾਂ ਪੂਰੇ ਦੇਸ਼ ਦੀਆਂ ਵੋਟਾਂ ਹੁਣ ਵੀ ਵੋਟਾਂ ਦੇਸ਼ ਦੀਆਂ ਵੋਟਾਂ ਸੂਬਿਆਂ ਦੀਆਂ ਵੋਟਾਂ ਹਾਂ ਤਿੰਨ ਮੁੱਖ ਪਾਰਟੀਆਂ ਆ ਤਿੰਨੇ ਵੋਟਾਂ ਤੇ ਨਜ਼ਰ ਰੱਖ ਕੇ ਆਪੋ ਆਪਣੀ ਉੱਥੇ ਰਿਪਰੈਜ਼ੈਂਟੇਸ਼ਨ ਕਰ ਰਹੀਆਂ ਕਾਂਗਰਸ ਦਾ ਆ ਉਹ ਜਾ ਕੇ ਰਾਸ਼ਟਰਪਤੀ ਨੂੰ ਤੇ ਮਿਲ ਸਕਦੇ ਆ ਉਹਨਾਂ ਦੇ ਉੱਥੇ ਬਥੇਰਾ ਬੇਸ ਸੀ ਉਹ ਵੀ ਜਾ ਕੇ ਉੱਥੇ ਖੜੇ ਹੋ ਸਕਦੇ ਸੀਗੇ ਉਹਨਾਂ ਦਾ ਗਾਂਧੀ ਜਿਹੜਾ ਆ ਜਾ ਕੇ ਜਦੋਂ ਕਲਕੱਤੇ ਦੇ ਵਿੱਚ ਵਾਇਲੈਂਸ 1947 'ਚ ਹੋਈ ਆ ਉਹ ਵਿੱਚ ਦੰਗਾਈਆਂ ਦੇ ਖੜਾ ਸੀ ਕਹਿੰਦਾ ਸੀ ਪਹਿਲਾਂ ਮੈਨੂੰ ਮਾਰੋ ਪ੍ਰਿਯੰਕਾ ਗਾਂਧੀ ਜੀ ਵਿੱਚ ਸੀ ਸਭ ਦੇ ਇੱਕ ਗੱਲ ਕਰਨ ਦਿਓ ਇਸ ਕਰਕੇ ਉਹਨਾਂ ਵੱਲੋਂ ਵੀ ਉਹ ਰੋਲ ਨਹੀਂ ਕਿਉਂਕਿ ਉਹ ਆਊਟ ਆਫ ਪਾਵਰ ਹੈ ਉਹਨਾਂ ਨੂੰ ਤੁਸੀਂ ਇੱਕ ਪਾਸੇ ਰੱਖ ਲਓ ਆਮ ਆਦਮੀ ਪਾਰਟੀ ਦਾ ਕਿਉਂਕਿ ਬੀਜੇਪੀ ਤੇ ਖੁਦ ਮੇਰਾ ਖਿਆਲ ਹੈ ਕਿ ਉਸ ਦੇ ਵਿੱਚ ਉਹਨਾਂ ਨੇ ਉਤਸ਼ਾਹਤ ਹੀ ਕੀਤਾ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਪਰ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਜ਼ਿਆਦਾ ਉਮੀਦ ਸੀ 54% ਵੋਟਾਂ ਸਰ ਆਮ ਆਦਮੀ ਪਾਰਟੀ ਸਰ ਹਮੇਸ਼ਾ ਇਹ ਕਹਿੰਦੀ ਹੈ ਇੱਕ ਮਿੰਟ ਅਮਰਪਾਲ ਜੀ ਇਦਾਂ ਨਾ ਕਰੋ ਆਮ ਆਦਮੀ ਪਾਰਟੀ ਹਮੇਸ਼ਾ ਇਹ ਕਹਿੰਦੀ ਹੈ ਕਿ ਸਾਡੇ ਕੋਲ ਲਾਅ ਐਂਡ ਆਰਡਰ ਨਹੀਂ ਹੈਗਾ ਅਸੀਂ ਕੀ ਕਰ ਸਕਦੇ ਇੱਕ ਮਿੰਟ ਸਰ ਸੁਣ ਤਾਂ ਲਓ ਪ੍ਰਸਮ ਜੀ ਅੱਜ ਤੁਸੀਂ ਬਹੁਤ ਕਾਲੇ ਪਈ ਜਾਂਦੇ ਹੋ ਸਵਾਲ ਇਹ ਹੈਗਾ ਪ੍ਰਸਮ ਜੀ ਸਿੰਘ ਉਹ ਕਹਿੰਦੇ ਲਾਅ ਐਂਡ ਆਰਡਰ ਸਾਡੇ ਕੋਲ ਨਹੀਂ ਹੈ ਉਹ ਕਰ ਕੀ ਸਕਦੇ ਆ ਮੈਂ ਦੱਸਦਾ ਉਹੀ ਕੀ ਕਰ ਸਕਦੇ ਆ ਜਿਹੜੀ ਕ੍ਰਿਮੀਨਲ ਪ੍ਰੋਸੀਜਰ ਕੋਡ ਆ ਉਹਦੀ ਧਾਰਾ 129-30 ਦੇ ਤਹਿਤ ਉਹ ਜਿਹੜਾ ਐਗਜ਼ੈਕਟਿਵ ਮੈਜਿਸਟ੍ਰੇਟ ਆ ਉਹ ਪੁਲਿਸ ਨੂੰ ਆਰਡਰ ਕਰ ਸਕਦਾ ਇਹ ਕਰ ਸਕਦਾ ਉਹਨਾਂ ਨੂੰ ਅਪਰੋਚ ਕਰਕੇ ਕੁਝ ਨਾ ਕੁਝ ਕੀਤਾ ਜਾ ਸਕਦਾ ਸੀ ਭਾਵੇਂ ਪੁਲਿਸ ਅੰਡਰ ਨਹੀਂ ਐਗਜ਼ੈਕਟਿਵ ਮੈਜਿਸਟ੍ਰੇਟ ਰਾਹੀਂ ਕੁਝ ਨਾ ਕੁਝ ਜੇ ਉਹ ਵੀ ਨਹੀਂ ਸੀ ਕਰਨਾ ਤੇ ਘੱਟੋ ਘੱਟ ਇਹਨਾਂ ਦੇ 62 MLA ਉੱਥੇ ਜਾਂਦੇ ਤੇ ਸਹੀ ਇਹਨਾਂ ਨੇ ਇਹ ਨਹੀਂ ਗਏ ਉੱਥੇ ਜਾ ਕੇ ਕੁਝ ਨਹੀਂ ਰੋਕਣ ਦੀ ਕੀਤਾ ਕੀ ਜਾ ਕੇ ਰਾਜਘਾਟ ਦੇ ਵਿੱਚ ਸ਼ਾਂਤੀ ਪ੍ਰਾਰਥਨਾ ਕਰਨ ਬਹਿ ਗਏ ਜਦੋਂ ਲੋਕਾਂ ਨੂੰ ਅੱਗਾਂ ਲੱਗ ਰਹੀਆਂ ਹੋਣ ਤੇ ਤੁਸੀਂ ਪ੍ਰਾਰਥਨਾ ਕਰੋਗੇ ਤੁਸੀਂ ਗਾਂਧੀ ਨੂੰ ਪ੍ਰਾਰਥਨਾ ਕਰ ਰਹੇ ਤੇ ਗਾਂਧੀ ਦਾ ਕਿਰਦਾਰ ਦੇਖੋ ਵਿੱਚ ਖੜਾ ਹੁੰਦਾ ਸੀਗਾ ਦੰਗਾਈਆਂ ਦੇ ਤੁਸੀਂ ਜਾ ਕੇ ਰਾਜਘਾਟ 'ਚ ਬਹਿ ਗਏ ਇਹ ਕਿਉਂ ਨਹੀਂ ਕੀਤਾ ਉੱਥੇ ਠੀਕ ਹੈ ਅਰਜੀਤ ਸਰ ਲਾਸਟ ਮਿੰਟ ਮੈਨੂੰ ਤੁਹਾਡਾ ਚਾਹੀਦਾ ਹੈ ਕੀ ਬੋਲਣਾ ਚਾਹ ਰਹੇ ਹੋ ਤੁਸੀਂ ਕਰੋਨਾ
सड़क देश दे विच अंदोलन दी थां थां रुकदी है, हर पार्टी रुकदी है। उत्थे कपिल मिश्रा आके कहिंदे ने, भीड़ लैके आंदे ने हज़ार बंदियां दी कि असीं सड़क खुलवावांगे। ये शुरुआत क्रोनोलॉजी समझो, ये शुरुआत किने कीती? ट्रंप आ रहे से शुरुआत किने कीती? सड़क तो शाइनबाग दे विच बंद हैगी, बहुत थां हुंदी है। शुरुआत कपिल मिश्रा ने कीती, फिर अमित शाह ने की किया? अमित शाह बिल्कुल बाहर चुप एकदम, कोई उत्थे गया नहीं, कोई गल नहीं की, पुलिस ने कुछ नहीं किया। पुलिस सामने लाठियां चला रही है या पत्थर सुट रही है आप भी, लोग भीड़ के नाल खड़े होके। फिर तुसीं इंट्रस्टिंग गल वेखो, मीटिंग होने तो बाद भी दिल्ली पुलिस का कमिश्नर अमित शाह उन्होंने नहीं कहता तू जा ते कुछ कर, आप नहीं जाता। NIA नूं लैके आते हैं, डोवाल उत्थे जाते हैं। ये गल्लां हुण यह भी वेखी जा रही ने कि अमित शाह जिहड़ा पासे प्रधानमंत्री तुरिया होया सी, अमित शाह उसके उल्ट नहीं तुर रहे सी। हालात की सी डोवाल ने क्या, मैं प्रधानमंत्री के कहने पे आया हूं, ओदा बयान सुनो, ओनू क्यों कहना पै रहा है, अमित शाह की करने जा रहा है। फिर जो अमित शाह कपिल मिश्रा पूरी लाइन जो कर रही थी, ओनू प्रधानमंत्री ने किते ना किते टांपण की किवें कोशिश की है, सिंपल एक अपील की कि रिव्यू कर लिया, शांति हो रही है, हुण तक जो हो गया, जिहड़ी नफरत होगी कपिल मिश्रा के खिलाफ कार्रवाई क्यों नहीं, यह सारी क्यों नहीं हो रही। मैं एक छोटी जी गल होर दस्सदा तुहानू, शाहीन बाग दे विच जाण वाले लोग, CAA के खिलाफ प्रोटेस्ट करने वाले लोग, देश दे विच एक बहुत बड़ा ग्रुप संगठन बने कॉलिशन जिहदा बैनर है हम भारत के लोग, हम भारत के लोग, उदन ईस्ट दिल्ली दे विच हरेक प्रोटेस्ट दे विच जाके कह रहे सी प्रोटेस्ट थां ते चल वापस आ जाओ, सड़कां खाली कर दिओ, प्रोटेस्टर्स नूं ये कह रहे सी सड़कां खाली कर दिओ। जे वो जा सकते हैं, दस बंदे हर दो दो बंदे हर थां ते जाके कह सकते हैं, अरविंद केजरीवाल, अमित शाह, भारतीय जनता पार्टी, कांग्रेस, इन्हों के जिहड़े लीडर ने जिन्हों का वोटा जिन्हों को वोटा मिलती है, कोई मुख्यमंत्री प्रधानमंत्री रहे, कोई बनने वाला है, कोशिश कर रहे हैं, वो क्यों नहीं गए? उन्होंने सारे ते सवाल होंगे, चले चले जाते तो बिल्कुल पर सवाल यह है इस डिबेट के बहुत सवाल योजे से जोड़े तुम समझने पैण के इस डिबेट के रौला पाया गया पैनलिस्ट वालों कुछ पैनलिस्ट वालों जो पोलीटल पार्टियां संबंध रखते हैं पर सवाल यह है बिटवीन द लाइनस तुम्हें समझना पवेगा बिटवीन द लाइनस तो समझ गए तो पता लग जाएगा कि डेमोक्रेसी है जी वो किस तरीके अगे वध रही है तो डेमोक्रेसी इस वक्त किहड़ी स्थिति में खड़ी हैगी है सानू सब कुछ समझना पवेगा जिहड़े साडे लीडर हैगे आ जिहड़े वोटां लैके लीडर बनते हैं जां वोटां मंगण जांदे आ वह लीडर अपनी जिम्मेवारी क्यों नहीं निभा रहे जिहड़ा पुलिस प्रशासन है वह जिम्मेवारी क्यों नहीं निभा रहा कोर्टां जिहड़ियां कोर्ट दे विच पोलीटिकल प्रैशर के तहत काम तो नहीं हो रहा यह बहुत सारे इहो जिहे सवाल है कि है दिल्ली की सरकार केंद्र की सरकार उन्हां दा रोल की हैगा पर एक गल इन्हां सारियां चीज़ों के बावजूद एक गल निकल के सामने आउंदी जिहड़ी चंगी स्टोरी है जिहड़ी शायद असीं दसण दी कोशिश घट कर रहे हैं वह है कि ग्राउंड ते लोक आपस में उन्नी नफरत की राजनीति विच नहीं गंदले होए जिस तरीके ने उन्होंने लिजाने की कोशिश की गई सी लोग एकजुट आ लोगों नूं इन्हां दी सियासत समझ आ रही है उसके बावजूद कंट्रोल करने की कोशिश दे विच जिहड़ा प्रशासन है वह किते नाकाम तां नहीं पर जिहड़ा पोलीटिकल कनैक्शन इस दे विच समझण दे विच आ रहा उस पोलीटिकल कनैक्शन नूं जे तोड़िया जाएगा लभ्या जाएगा फिर पता लग जाएगा कौन किन्ना जिम्मेवार हैगा पर अगे पिछे वोटां दा मकसद हैगा बहुत धन्यवाद।